इस रेडियो स्टेशन दी दे राही जिन्ने भी प्रोग्राम किए जाते हैं उन्हां दी विचारधारा केवल तो केवल एका बाणी एक गुर एको शब्द विचार नूं समर्पित है। सो ये साडी मिशन स्टेटमेंट ते अज दा जो प्रोग्राम विशेष प्रोग्राम उलीकिया गया है उहदे विच आप जी नूं एक ऐसे गुरसिख वीर नाल मिलावांगे जिन्हें अपने सिखी स्वरूप दे विच सिख कौम की चढ़ती कला लई बहुत वड्डियां मल्लां मारियां ने ते लगातार वो इस फील्ड दे विच एक्टिव ने। कहन तो मुराद सरदार अमनदीप सिंह स्टीलमैन जिन्हां नूं तुसीं आम करके कई शो जिहड़े स्टंट शो हुंदे ने उन्हां विच भी देखिया होना है ते यूट्यूब दे विच भी यूट्यूब राहीं भी तुसीं अमनदीप सिंह स्टीलमैन नूं स्टंट करदे होए वेख्या होना है। उन्हां दे नाल अज आपां लाइव विचारां दी सांझ करनी है उन्हां दी जिंदगी दे जिहड़े मिठे अते कौड़े एक्सपीरियंस ने वो सारे आप जी दे नाल सांझे कीते जाणगे क्योंकि कौम दा दुखांत है कि जिन्हें गुरु नानक दी विचारधारा नूं समझिया भावें वह किसी भी फील्ड दे विच आ भावें खेड दा फील्ड आ जां गायकी दा फील्ड आ जां कोई भी किता है उहदी हर थां ते गुरु नानक दी विचारधारा नूं खत्म करन वाले लोगों ने पिट लाउण दी कोशिश की। कुछ इस तरह ही हो रहा वीर अमनदीप सिंह नाल भी जिन्हां दे अज खुलासे किए जाणगे। अज साडा नौजवान जिन्हें प्रभावित होना सीगा उन्हां कौमी मस्तां तो अज टुक्कड़ बोट उन्हां मस्तां की जय कर रहा है। जेकर मस्तां की गल करिए तो मैं इत्थे एक आप जी नाल गल सांझी करदे आं उन्हां मस्तां दे विच्चों सिख कौम दे विच बहुत ऐसे जरनैल आउंदे जिन्हां विच बाबा बंदा सिंह बहादुर भी एक ने। जिस समय उन्हां नूं शहीद करन वाली थां ते लै के जाया गया ते उन्हां दे नाल उन्हां दा एक चार साल दा बेटा अजय सिंह उन्हूं भी उस जगह दे उत्ते रख्या गया। पहला डरावे धमकावे लालच दिते गए उस तो बाद बाबा बंदा सिंह बहादुर जी की अखां दे सामने एक छुरा वजा अजय सिंह दे पेट विच पेट दियां आंतड़ियां पाट गईयां। उस तो बाद उस बच्चे का कलेजा कढ के बाबा बंदा सिंह बहादुर के मूँह दे विच पाउण दी कोशिश की गई। तवारीख लिखती है पाया भी गया पर उस कौमी मस्ती विच होए उस कौमी मस्त ने मूँह तो सी नहीं कही। किसी इतिहासकार ने पूछा कि तेनों कोई गिला शिकवा नहीं? बाबा बंदा सिंह बहादुर कह लगे नहीं मैनू खुशी है कि मेरा पुत कौम तो कुरबान होया खालसा पंथ दे लेखे लग्या है। अयो जे मस्त सन साडी सिख कौम दे विच पर अफसोस अज जिन्हां ने पैरां विच झांजरां पा लईयां कन्नां विच वालियां पा लईयां नक्कां विच पता नहीं की पा लिया झांजरां बन के नच रहे ने ते उन्हां नच्चन वालियां नूं साडे फकरे कौम जां कह लिया जावे भी कौम दे लंबड़दार बोरियां दे हिसाब दे नाल उन्हां दे उत्तों पैसे वार रहे ने जिन्हां ने निरंकारिये वर्गे दे पैरां दे विच पा के पै के ये कह दिता कि ये दुनिया का पालनहार है। कहन तो मुराद गुरदास मान जिन्हें ये गल कही कि जो बाणी निरंकारिये ने रची है
निरंकारी महाराज ने रची है ये बाणी दुनिया का पार उतारा कर सकती है। मैं कहना शर्म आनी चाहिए योजे नौजवानों जड़े ये कहें ने जय मस्तां दी ते गुरदास मान वर्गे कलंक नू पंजाब दा माण कहिंदे ने। सो दूजे पासे जे आपां गल कर लईए इस फकरे कौम पाव बादल जिन्हां ने किते दो चार मिनट दे ठुमके वेखने वेखण दे लई करोड़ां दे हिसाब नाल सिख कौम दे इस धन नू इन्हां लोकां दे उत्तों लुटा दिता जिन्हां ने जिन्हां दा काम से केवल ते केवल नंगेज नू खिलारना है। पिछे जी बीबी चोपड़ा पंजाब विच आई जां शाहरुख खान वर्गे जां अक्षय कुमार वर्गे इन्हां दे उत्तों करोड़ां दे हिसाब दे नाल मिंटां दे रुपये इन्हां दे करोड़ां दे हिसाब नाल सीगे इन्हां नू दित्ते गए ते एक पासे जिहड़े सिखी सरूप दे विच कौम की चढ़ती कला लई किसी भी तरह का समझौता करन नू तैयार नहीं भावें उन्हां दी परिवारक हालत किहो जिही है वह फिर भी चढ़ती कला दे विच कौमी कारजां लई हजे भी वध चढ़ के अपना योगदान पा रहे ने। सो ऐसे ही गुरसिख वीर दे नाल आप जी नू मिलाण जा रहे हैं अपने नाल लाइन ते जुड़ चुके ने वीर अमनदीप सिंह जी। सब तो पहला आप सरदार अमनदीप सिंह जी नू जी आयां नू कहिंदे आ वीर जी वाहिगुरू जी का खालसा वाहिगुरू जी की फतेह। सरदार अमनदीप सिंह जी आप हाँ जी सब तो पहला आप जी का बहुत बहुत स्वागत है रेडियो सिंगनाथ ते वीर जी थोड़ा बहुत बहुत धन्यवाद जो तुसी मैंने इत्थे लाइव संगतां दे सामने पेश कर रहे हो गुरु ते थोड़ा बहुत बहुत धन्यवाद। हाँ जी बहुत बहुत धन्यवाद जी। ते मैं प्रोग्राम की स्टार्टिंग दे विच संगत नूं दस दवां भी ये ओह गुरसिख वीर है जिन्हें अपने रीयल स्टंट दे राही खालसाई जोहर नूं दुनिया दे सामने रखिया अते बड़े बड़े वड्डे खिताब इनाम भी जिते। अज साडे नाल सिंगनाथ रेडियो दे माध्यम दे राही जुड़ चुके ने वीर अमनदीप सिंह जी ते उन्हां तों सब तों जिहड़ा पहला सवाल पुछदे आ वीर जी वेखो जदों तुसीं इस फील्ड विच आए जां इस फील्ड विच आउण दे पिछे तुहाडे की कारण सीगे क्योंकि जे आपां मौजूदा समें दी गल करिए ते अज 10 दे विचों 7 नौजवान नशे दे प्रभावित ने किसी ना किसी तरह वह ड्रग कर रहे ने जां शराब दे आदी ने जां तंबाकू दा सेवन करदे ने पर तुहाडे अंदर वह कीड़ी गल सीगी कि तुसीं इस लाइन दे विच आए ते आ के तुसीं इस बुलंदियां नूं छुया तुहाडा इह सफर किवें जारी होया। हाँ जी हाँ जी वीर जी इस तरह से कि बचपन तो ही साड़ी फैमिली विच सारे गुरसिख सन ते फादर जी हाँ जी फादर जी भी मेरे बिजली बोर्ड विच कैशियर सन ते गुरसिख वाला परिवार सी नानका नाका दोनों ते साडा एक छोटा जा पिंड है इस्मालाबाद जो कुरुक्षेत्र डिस्ट्रिक्ट विच हरियाणा विच हैगा जी ते गुरमत क्लासा लई इत्थे अमरीक वीर जी हैगे ने हाँ जो एक बहुत अच्छे सेवादार ने जो सिक्खी नु प्रचार लई बहुत सेवा कर रहे ने ते ओ मैनू जदों मैं 6th 6th क्लास च सी उहनां ने मैनू बुलाया ते कहंदे क्यों ना आपां मिल के तूं मुंडे इकट्ठे कर गुरसिख इकट्ठे कर आपां उहनां नूं कीर्तन ते गतका सिखावांगे ते मैं कह बहुत वधिया गल है ते मैं गुरुद्वारे जी का मत्था टेकन जांदा सी ते असीं मिल के उस टाइम 6वीं दी गल है 1993 दी गल है उस टाइम ते उस टाइम फिर मैं कुछ पिंडा ने बच्चे इकट्ठे करके गुरुद्वारे लैके असि एक गुरमत प्रचार सभा बनाई जी उस विच अमरीक वीर जी ते उत्थों दे गुरुद्वारे दे बाबा जी सानू पाठ कीर्तन ते इतिहास सिखांदे हुंदे सन वो इतिहास सिख के सानू बहुत प्रभावित होए असि सारे बच्चे ते बहुत अच्छा लग्या कि सिख धर्म की है उहदे बारे सानू नॉलेज समझ आई उस तों बाद कि गतका की चीज है फिर उन्हें असी गतके दे विच हो गए असी गतका सीखना शुरू करता ते सारे नगर कीर्तना च हर शहर विच गतका खेडिया जी ते उस तों बाद जदों मैनू गतका तां मैं करदा ही सी ते 2005 दे विच मैनू ना बॉडी बिल्डर बनन दा बहुत शौक सी 2005 दी गल है अच्छा जी ते मैं थोड़ी बहुती इत्थे जिम नहीं हुंदी सी साडे पिंड ਤੇ ਮੈਂ ਕੋਸ਼ਿਸ਼ ਕੀਤੀ ਮੇਰਾ ਸੁਪਨਾ ਸੀ ਕਿ ਮੈਂ ਨਾ ਇੱਕ ਬੋਡੀ ਬਿਲਡਰ ਬਣਾ ਜਿਵੇਂ ਸਿੰਘ ਮੈਂ ਤਸਵੀਰਾਂ ਦੇਖਣਾ ਪੁਰਾਣੇ ਸਿੰਘਾਂ ਦੀਆਂ ਸ਼ਹੀਦਾਂ ਦੀਆਂ ਉਹ ਕਿੰਨੇ ਤਾਕਤਵਰ ਤਸਵੀਰਾਂ ਚ ਨਜ਼ਰ ਆਉਂਦੇ ਹੈ ਹਨਾ ਤੇ ਮੈਂ ਸੋਚ ਰਿਹਾ ਸੀ ਐਵੇਂ ਦੀ
सिख च नहीं नजर आते जी असी प्रैक्टिकल तौर पर देखिए रियल जी। तो वो जिहड़े सिख सी सारे मोनी नजर आते मतलब जिहड़े वाल कटा देंगे। मैं क्या जी मैं एक बॉडी बिल्डर बनना है मिस्टर हरियाणा का खिताब जीतना है मन च मेरे आ गया और सिक्खी स्वरूप जीतना जी। तो मैं 2005 कुरक्षेत्र हरियाणा कुरक्षेत्र गया उसे बॉडी बिल्डिंग का कंपीटिशन होंगा तो उन्होंने मैंने कहा भी तुम नहीं तुम बॉडी बिल्डर नहीं बन सकते सरदार। मैं क्या क्यों जी कहते अमृत छकया हो अमृत मैं छक लिया सत्तवी क्लास कहते अमृत छकया हो एक तो कृपान तारनी पैनी दूसरे थानू वाल कटाने पैने हैं चेस्ट के दाली तुम रखो पग सोनी बनाओ सू कोई मतलब नहीं पर गेयर सारे मूव कराने पैने ये साड़ी गेम का रूल है। अच्छा मैं उन्होंने एक गल कही मैं क्या जी इस तरह का पूरे वर्ल्ड च जिमा है जिम पूरे वर्ल्ड च उसे सारे क्लीन शेप वाल फोटो लगी हुई कोई गुरसिख वाला समेत नहीं लगे हुआ वाल सारे आते हैं जी। फिर मैं क्या भी यह चीज देख के तो अपना गुरसिख जिम एक्सरसाइज करूगा वो उदा का ही बनना चाहूगा जो उसे सामने दिखता जी जी। तो मैं क्या जी इदा तो मैं तो अमृत छकिया होया नाले साड़ी सिक्खी च वाल तो अभी कितों के भी किसी भी अंग के वाल नहीं कटाने पूरे शरीर के वो सिख है तो कहता तू तो पागल है तू छी उस टाइम मैंने उन्हें कहा 2005 सारे सिख बहुत सिख ने कहता दाड़ियां रखी बग्गा बनिया क्लीन शेप ने वो कंपीटिशन के टाइम वैक्स करा लेंगे मैं क्या फिर वो सिख नहीं है वो सिर्फ तो सिक्खी यूज कर रहे हैं वो कहते नहीं तू की करेगा तेरे सामने मौका है तेरे च हिम्मत है तू कर सकता मैं तेन खुराक अपने वालों दवांगा तेन मिस्टर हरियाणा बनावांगा फिर मिस्टर इंडिया बनावांगा। मैं उन्हें कह नहीं मैं तेन एक दिन ऐसा आऊगा इस वाला समेत कृपान समेत गुरु की कृपा के नाल मैं पूरी दुनिया ने अपने एक सिक्खी की ताकत दिखावांगा जी जी। इस उस मकसद मैं हाँ जी अपना लिया मैं मकसद ने जी। तो उस मकसद को पूरा करने के लिए मैं दिन रात एक करता वाहेगुरु अगे अरदास की जो कुछ मैं हूं है मेरे को कुछ नहीं है सिर्फ परमात्मा की कृपा है अमृत जी जो मेरे विश्वास है वह है। 2005 जो आप जी ने इंसीडेंट दस्या भी 2005 घटिया भी जो तुहानू कहा गया भी तुसी जड़ा या अपने तुहानू कुछ बॉडी दे वाल जड़े या अपनी छाती तो वाल लाने पैने आ रोम ते तां ही तुसी इस कंपीटीशन विच पार्टिसिपेट कर सकते हो पर तुसी उस दिन एक ये चैलेंज जड़ा कबूलिया ते उत्थों तुहाडी जिंदगी दी शुरुआत हुई जी। ते सरदार अमनदीप सिंह जी आपां जदों वेखो किसी मंजिल दे वल वधीए ਉਹਦੇ ਵਿੱਚ ਆਪਾਂ ਨੂੰ ਕਈ ਤਰ੍ਹਾਂ ਦੇ ਪੋਜ਼ਿਟਿਵ ਤੇ ਨੈਗੇਟਿਵ ਉਤਰਾਅ ਚੜਾਅ ਜ਼ਿੰਦਗੀ ਦੇ ਵੇਖਣ ਨੂੰ ਮਿਲਦੇ ਨੇ। ਜਦੋਂ ਤੁਹਾਡਾ ਇਹ ਸਫ਼ਰ ਜਿੱਥੇ ਜਿਹੜੇ ਮੁਕਾਮ 'ਤੇ ਅੱਜ ਤੁਸੀਂ ਖੜ੍ਹੇ ਹੋ ਇਸ ਮੁਕਾਮ ਤੱਕ ਪਹੁੰਚਣ ਲਈ ਤੁਹਾਨੂੰ ਇਹ ਗੱਲ ਜਿਹੜੀ ਆ ਬਿਲਕੁਲ ਕਲੀਅਰ ਆ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆਈਆਂ ਹੋਣਗੀਆਂ ਉਹ ਮੁਸ਼ਕਲਾਂ ਵੀ ਜਿਹੜੀਆਂ ਸੀਗੀਆਂ ਜਿਹੜੇ ਪੜਾਵਾਂ 'ਤੇ ਆਈਆਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ ਇਸ ਤਰ੍ਹਾਂ ਹੋਇਆ ਕਿ 2005 ਦੇ ਵਿੱਚ ਮੈਨੂੰ ਜਦੋਂ ਉਹਨਾਂ ਨੇ ਕਿਹਾ ਉਸ ਟਾਈਮ ਮੇਰੀ ਸ਼ੋਪ ਹੈਗੀ ਸੀ ਛੋਟੀ ਜਿਹੀ ਮੇਰੀ ਦੁਕਾਨ ਸੀ ਕਿਉਂਕਿ 1995 ਦੇ ਵਿੱਚ ਮੇਰੇ ਫਾਦਰ ਜੀ ਬਿਮਾਰ ਹੋ ਗਏ ਸਨ ਮੈਂਟਲੀ ਅਪਸੈਟ ਹੋ ਗਏ ਸਨ ਤੇ 1995 ਤੋਂ ਲੈ ਕੇ 2003 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਕਿਉਂਕਿ 8 ਸਾਲ ਉਹ ਬਿਮਾਰ ਰਹੇ ਸੀ ਘਰ ਤੇ ਪਹਿਲੇ ਘਰ ਦੀ ਜ਼ਿੰਮੇਵਾਰੀ ਸੀ ਬਹੁਤ ਤੇ ਫਿਰ 2 ਸਾਲ ਮੈਂ ਆਪਣੀ ਉਹਨਾਂ ਦੀ ਡੈਥ ਤੋਂ ਬਾਅਦ ਦੁਕਾਨ ਘਰ ਵਾਲਿਆਂ ਨੇ ਕਿਹਾ ਵੀ ਤੁਸੀਂ ਪੜ੍ਹਨਾ ਨੀ ਪੜ੍ਹਾਈ ਛੱਡੋ ਤੁਸੀਂ ਆਪਣਾ ਘਰ ਚ ਵੱਡਾ ਹੈਗਾ ਤੁਸੀਂ ਛੋਟੇ ਭੈਣ ਭਰਾ ਨੇ ਆਪਣੇ ਤੇ ਤੁਸੀਂ ਸ਼ੋਪ ਖੋਲੋ ਤੇ ਆਪਣਾ ਘਰ ਦੇ ਨੇੜੇ ਮੈਂ ਸਮਾਲਾਬਾਰੀ ਛੋਟੀ ਸ਼ੋਪ ਕਰ ਲਈ ਤੇ ਬਚਪਨ ਤੋਂ ਬੜੀ ਬੜੇ ਦੁੱਖ ਦੇਖੇ ਬੜੀ ਤਕਲੀਫਾਂ ਦੇਖੀਆਂ ਪਰ ਉਹ ਤਕਲੀਫਾਂ ਨੇ ਮੈਨੂੰ ਹੋਰ ਮੇਰੇ ਅੰਦਰ ਜੋਸ਼ ਭਰਿਆ ਮੇਰੇ ਅੰਦਰ ਹੋਰ ਵਿਸ਼ਵਾਸ ਭਰਿਆ ਕਿ ਦੁੱਖ ਸੁੱਖ ਚੱਲਦੇ ਰਹਿਣੇ ਹੈ ਤੇ ਉਸ ਤੋਂ ਬਾਅਦ ਖੁਰਾਕ ਵੀ ਨਹੀਂ ਹੁੰਦੀ ਸੀ ਮਤਲਬ ਕਿ ਬਹੁਤ ਬਹੁਤ ਜ਼ਿਆਦਾ ਪ੍ਰੋਬਲਮਾਂ ਆਈਆਂ ਕੋਈ ਜਿੰਮ ਨਹੀਂ ਹੁੰਦੀ ਸੀ ਤੇ ਕੋਈ ਕੋਚ ਨਹੀਂ ਸੀ ਹੈਗਾ ਪਰ ਮੈਨੂੰ ਸੀ ਕਿ ਮੈਂ ਬਣਨਾ ਹੈ ਕੁਝ ਬਣਨਾ ਬਣਨਾ ਬਸ ਮਨ ਵਿੱਚ ਨਿਸ਼ਚਿਆ ਸੀ ਤੇ ਵਾਹਿਗੁਰੂ ਤੇ ਵਿਸ਼ਵਾਸ ਸੀ ਤੇ ਮੰਜ਼ਿਲ ਵਿੱਚ ਬੰਦਾ ਆਪਣਿਆ ਪਹੁੰਚ ਜਾਂਦਾ ਪਰ ਉਹਦੇ ਲਈ ਵਿਸ਼ਵਾਸ ਇੱਕ ਪਰਮਾਤਮਾ ਤੇ ਹੋਣਾ ਬਹੁਤ ਜ਼ਰੂਰੀ ਹੈ ਤੋ ਉਹ ਮੈਂ ਵਿਸ਼ਵਾਸ ਰੱਖਿਆ ਤੇ 2005 ਤੋਂ ਲੈ ਕੇ 2009 ਤੱਕ ਜੀ 4 ਸਾਲ ਮੈਂ ਆਪਣੇ ਮੁੰਡਿਆਂ ਨੂੰ ਜਿੰਮ ਵਿੱਚ ਜਾਂਦਾ ਸੀ ਜਿੱਥੇ ਵੀ ਸੇਵਾ ਵਾਲਾ ਕੁਰਕਸ਼ੇਤਰ ਜਿੰਮ ਹੁੰਦੀ ਸੀ ਜਾਂ ਹੋਰ ਮੈਂ ਪਿੰਡ ਦੇ ਮੁੰਡੇ ਇਕੱਠੇ ਕਰਦਾ ਸੀ ਮੈਂ ਕਹਿੰਦਾ ਸੀ ਵੀ ਜੇ ਇੱਕ ਸਿੱਖ ਲੱਖਾਂ ਨਾਲ ਲੜ ਲੈਂਦਾ ਜੀ ਮੈਂ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾਉਣਾ ਚਾਹੁੰਦਾ ਤੇ ਮੈਂ ਉਹ ਮੁੰਡਿਆਂ ਨੂੰ 20-20 ਮੁੰਡਿਆਂ ਨੂੰ ਕਹਿੰਦਾ ਸੀ ਤੁਸੀਂ ਮੈਨੂੰ ਹਿੱਟ ਕਰੋ ਮੈਨੂੰ ਮਤਲਬ ਵੀ ਮੁੱਕੇ ਮਾਰੋ ਮੈਂ ਖੜਾ ਇੱਥੇ ਪਹਿਲਾਂ ਐਕਸਰਸਾਈਜ਼ ਕਰਕੇ ਤੇ ਉਹ ਮੁੱਕੇ ਰੱਜ ਕੇ ਮਾਰਦੇ ਸੀ ਮੈਂ ਸਹਿਣ ਸ਼ਕਤੀ ਬਣਾਉਂਦਾ ਸੀ ਆਪਾਂ ਕਿਉਂਕਿ ਜਿਹੜਾ ਬੰਦਾ ਸਹਿਣ ਕਰ ਸਕਦਾ ਹੈ ਉਹ ਵਾਰ ਵੀ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ ਤੇ ਉਹ ਮੈਂ ਫਿਰ ਪ੍ਰੈਕਟਿਸ ਕਰਦਾ ਰਿਹਾ ਤੇ 2009 ਦੇ ਵਿੱਚ ਮਿਸਟਰ ਸਿੰਘ ਇੰਟਰਨੈਸ਼ਨਲ
ਜਿਹੜਾ ਮੋਡਲਿੰਗ ਦਾ ਮੁਕਾਬਲਾ ਹੁੰਦਾ ਹੈ ਅੰਮ੍ਰਿਤਸਰ ਹੁੰਦਾ ਹੈ ਇਹ ਪੀਕੇਆਰ ਸੰਸਥਾ ਵਾਲੇ ਕਰਾਉਂਦੇ ਨੇ ਅਕਾਲ ਪੁਰਖ ਦੀ ਫੌਜ ਵਾਲੇ ਜੀ ਤੇ ਉਹ ਮੈਂ ਫਾਰਮ ਭਰਿਆ ਤੇ 2009 ਵਿੱਚ ਮੈਂ ਉਹਦੇ ਸਿਲੈਕਟ ਹੋ ਗਿਆ ਤੇ ਉਹ ਪ੍ਰੋਗਰਾਮ ਫਾਈਨਲ ਰਾਊਂਡ ਦੇ ਵਿੱਚ ਪੀਟੀਸੀ ਪੰਜਾਬੀ ਤੇ ਆਇਆ ਸੀ ਉਹਦੇ ਵਿੱਚ ਮੈਂ ਇਕੱਲਾ ਗੁਰਸਿੱਖ ਪਹਿਲਾ ਗੁਰਸਿੱਖ ਸੀ ਜਿਹਨੇ ਕਿਰਪਾਨ ਸਮੇਤ ਵਾਲਾ ਸਮੇਤ ਹੋਡੀ ਦਿਖਾਈ ਸੀ ਉਹ ਯੂਟਿਊਬ ਤੇ ਵੀਡੀਓ ਪਈ ਹੈ ਮਿਸਟਰ ਸਿੰਘ ਅਮਨਦੀਪ ਜੀ ਪਾਓਗੇ ਤੇ ਉਹ ਵੀਡੀਓ ਆ ਜਾਏਗੀ ਜਿਹੜਾ ਮਿਸਟਰ ਹਰਿਆਣਾ ਬਣਦਾ ਉਹਦੀ ਨਿਊਜ਼ ਪੇਪਰ ਇੱਕ ਸਨੈਪ ਆਉਂਦੀ ਆ ਉਹ ਵੀ ਤੁਸੀਂ ਦਿੰਦੇ ਹੋ ਵੀ ਸਾਡਾ ਹਨਾ ਪ੍ਰਾਈਵੇਟ ਕੰਪਨੀਆਂ ਹੁੰਦੀਆਂ ਤੇ ਅੱਜ ਪੂਰੀ ਦੁਨੀਆ ਨੇ ਮੈਨੂੰ ਟੀਵੀ ਤੇ ਕਿਰਪਾਨ ਸਮੇਤ ਵਾਲਾ ਸਮੇਤ ਦੇਖਿਆ ਤੇ ਇਹ ਮੈਂ ਬਹੁਤ ਇਸ ਤੋਂ ਖੁਸ਼ ਹਾਂ ਤੇ ਮੈਂ ਉਹਨੂੰ ਮਿਠਾਈ ਦਾ ਡੱਬਾ ਖਿਲਾਇਆ ਤੇ ਉਹਦਾ ਧੰਨਵਾਦ ਕਰਕੇ ਆਇਆ ਕਿ ਜੇ ਤੂੰ ਮੈਨੂੰ ਨਾ ਟੋਕਦਾ ਤੇ ਅੱਜ ਮੈਂ ਇੱਥੇ ਨਾ ਹੁੰਦਾ ਉਹ ਅੱਜ ਮੇਰਾ ਬਹੁਤ ਅੱਛਾ ਦੋਸਤ ਹੈ ਔਰ ਮੇਰੇ ਕੋਲ ਨੌਲੇਜ ਲੈਂਦਾ ਵੀ ਤੂੰ ਇਹ ਕਿੱਦਾਂ ਬਣਿਆ ਤੇ ਬਹੁਤ ਮਨ ਨੂੰ ਖੁਸ਼ੀ ਹੋਈ ਕਿ ਉਹਨੇ ਮੈਨੂੰ ਇੱਦਾਂ ਕਿਹਾ ਕਿਉਂਕਿ ਜਦ ਤੱਕ ਕਿਸੇ ਨੂੰ ਠੋਕਰ ਨਹੀਂ ਲੱਗਦੀ ਤਦ ਤੋਂ ਅੱਗੇ ਨਹੀਂ ਜਾਂਦਾ ਤੇ ਮੈਨੂੰ ਉਸ ਦਾ ਬਹੁਤ ਪ੍ਰਭਾਵ ਪਿਆ ਜੀ ਤੇ ਇਸ ਤੋਂ ਹਾਂਜੀ ਇਹ ਜੋ ਆਵਾਜ਼ ਆਪ ਸੁਣ ਰਹੇ ਹੋ ਇਹ ਹੈ ਰੇਡੀਓ ਸਿੰਘ ਨਾਥ ਅਤੇ ਅੱਜ ਸਾਡੇ ਨਾਲ ਇੰਡੀਆ ਤੋਂ ਸਾਡੇ ਵੀਰ ਜੁੜੇ ਨੇ ਅਮਨਦੀਪ ਸਿੰਘ ਸਟੀਲਮੈਨ ਦੇ ਨਾਂ ਨਾਲ ਜਿਹੜੇ ਜਾਣੇ ਜਾਂਦੇ ਨੇ ਪੂਰੀ ਦੁਨੀਆ ਦੇ ਵਿੱਚ ਅਤੇ ਰੇਡੀਓ ਸਿੰਘ ਨਾਥ ਜਿਹਦੀ ਮਿਸ਼ਨ ਸਟੇਟਮੈਂਟ ਮੈਂ ਪਹਿਲਾਂ ਦੁਹਰਾ ਦਿੱਤੀ ਅਤੇ ਇੱਕ ਵਾਰ ਫਿਰ ਇਹ ਗੱਲ ਦੁਹਰਾ ਦੇਵਾਂ ਕਿ ਸਾਡੇ ਰੇਡੀਓ ਦਾ ਇੱਕੋ ਇੱਕ ਮਿਸ਼ਨ ਹੈ ਕਿ ਅਸੀਂ ਗੁਰੂ ਨਾਨਕ ਦਾ ਜਿਹੜਾ ਸਿੱਖੀ ਦਾ ਸਿਧਾਂਤ ਅਤੇ ਇਹਨੂੰ ਦੁਨੀਆ ਦੇ ਕੋਨੇ ਕੋਨੇ ਦੇ ਵਿੱਚ ਪਹੁੰਚਾਈਏ ਅਤੇ ਜੋ ਸੱਚਾਈ ਹੈ ਜੋ ਸਾਡੇ ਨਾਲ ਵਾਪਰ ਰਿਹਾ ਆ ਉਹਨੂੰ ਅਸੀਂ ਸਾਰਿਆਂ ਨੂੰ ਉਹਨਾਂ ਘਟਨਾਵਾਂ ਤੋਂ ਜਾਣੂ ਕਰਾਈਏ ਸੋ ਅੱਜ ਜੋ ਸਾਡੇ ਨਾਲ ਵੀਰ ਅਮਨਦੀਪ ਸਿੰਘ ਜੀ ਜੁੜੇ ਨੇ ਆਪਾਂ ਗੱਲਬਾਤ ਕਰ ਰਹੇ ਹਾਂ ਉਹਨਾਂ ਦੀਆਂ ਜ਼ਿੰਦਗੀ ਦੀਆਂ ਮਿੱਠੀਆਂ ਅਤੇ ਕੌੜੀਆਂ ਯਾਦਾਂ ਦੇ ਬਾਰੇ ਅਤੇ ਮੈਂ ਇੱਥੇ ਬੇਨਤੀ ਕਰ ਦੇਵਾਂ ਵੀ ਕੁਛ ਸਮੇਂ ਬਾਅਦ ਆਪਣੀਆਂ ਜਿਹੜੀਆਂ ਕਾਲ ਲਾਈਨ ਆ ਉਹ ਵੀ ਖੋਲ੍ਹ ਦਿੱਤੀਆਂ ਜਾਣਗੀਆਂ ਫੋਨ ਲਾਈਨਾਂ ਜੇ ਕਿਸੇ ਵੀਰ ਭੈਣ ਨੇ ਯੂਕੇ ਦੇ ਨੰਬਰ ਤੋਂ ਕਾਲ ਕਰਨੀ ਹੋਵੇ ਤਾਂ ਸਾਡੇ ਸਟੂਡੀਓ ਦਾ ਨੰਬਰ ਹੈ ਜੀ 0208-123-7776 ਅਤੇ ਜਰਮਨੀ ਦਾ ਨੰਬਰ ਹੈ ਜੀ 4969-4015-6226 ਅਤੇ ਯੂ ਐੱਸ ਏ ਦਾ ਨੰਬਰ ਹੈ ਜੀ 1408-641-3137 ਅਤੇ ਜੇ ਕਿਸੇ ਵੀਰ ਭੈਣ ਨੇ ਆਪਣਾ ਸਕਾਈਪ ਦੇ ਰਾਹੀਂ ਇੰਟਰਨੈੱਟ ਮਾਧਿਅਮ ਦੇ ਰਾਹੀਂ ਸਾਡੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਇੰਟਰਨੈੱਟ ਦੀ ਸਕਾਈਪ ਆਈ ਡੀ ਹੈ ਜੀ ਸਿੰਘ ਨਾਥ ਰੇਡੀਓ ਅਤੇ ਇਸ ਸਮੇਂ ਆਪਣੇ ਨਾਲ ਇੰਡੀਆ ਤੋਂ ਜੁੜੇ ਨੇ ਵੀਰ ਅਮਨਦੀਪ ਸਿੰਘ ਜੀ ਹਾਂਜੀ ਵੀਰ ਜੀ ਆਪਾਂ ਇਸ ਲੜੀ ਨੂੰ ਅਗਾਂਹ ਤੋਰਦੇ ਹੋਏ ਅਗਲੇ ਸਵਾਲ ਵੱਲ ਪਹੁੰਚੀਏ ਵੀ ਜਿਸ ਸਮੇਂ ਇਹ ਸਫ਼ਰ ਤੁਸੀਂ ਸ਼ੁਰੂ ਕੀਤਾ 2005 'ਚੋਂ ਅਤੇ 2009 ਦੇ ਵਿੱਚ ਤੁਸੀਂ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਉਸ ਤੋਂ ਬਾਅਦ ਜਦੋਂ ਵੇਖੋ ਆਪਾਂ ਜੇ ਗੱਲ ਕਰੀਏ ਸ਼੍ਰੋਮਣੀ ਕਮੇਟੀ ਦੇ ਬਜਟ ਦੀ ਅਤੇ ਸਾਡੇ ਸਿੱਖਾਂ ਦੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹਦਾ ਬਜਟ ਹੈਗਾ ਹੈ ਨੀਅਰਲੀ 1000 ਕਰੋੜ ਦੇ ਲਾਗੇ ਤਾਗੇ ਕਿਸੇ ਇਹੋ ਜਿਹੀ ਸੰਸਥਾ ਨੇ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਦੋਂ ਤੁਸੀਂ ਆਪਣੀ ਇਸ ਸਿੱਖੀ ਸਰੂਪ ਦੇ ਵਿੱਚ ਇਸ ਦਿੱਖ ਨੂੰ ਦੁਨੀਆ ਦੇ ਸਾਹਮਣੇ ਰੱਖਿਆ ਕਿਸੇ ਨੇ ਕੋਈ ਰਾਬਤਾ ਕੀਤਾ ਵੀ ਅਸੀਂ ਤੁਹਾਨੂੰ ਸਪੋਂਸਰਸ਼ਿਪ ਦਿੰਦੇ ਹਾਂ ਜਾਂ ਤੁਹਾਡੀ ਖੁਰਾਕ ਜਾਂ ਤੁਹਾਡਾ ਆਉਣ ਵਾਲਾ ਫਿਊਚਰ ਜਿਹੜਾ ਆ ਅਸੀਂ ਸਿਕਿਓਰ ਕਰਦੇ ਹਾਂ ਹਾਂਜੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਹਾਂਜੀ ਵੀਰ ਜੀ ਇਸ ਤਰ੍ਹਾਂ ਹੈ ਕਿ ਅਗਰ ਜਿਹੜੀ ਸਿੱਖ ਸੰਸਥਾਵਾਂ ਸਿੱਖੀ ਵਾਸਤੇ ਬਣੀਆਂ ਹੋਈਆਂ ਜੇ ਇਹ ਸਪੋਰਟ ਦੇ ਦੇਣ ਤੇ ਅੱਜ ਸਾਨੂੰ ਕੋਈ ਕਮੀ ਨਾ ਰਵੇ ਕੋਈ ਸਿੱਖ ਤੁਹਾਨੂੰ ਪਤਕ ਮਿਲੇ ਹੀ ਨਾ ਮੈਂ ਤਾਂ ਇਹ ਗੱਲ ਕਹਿਣਾ ਕੋਈ ਸਿੱਖ ਨਸ਼ੇ ਚ ਹੋਵੇ ਨਾ ਕਿਉਂਕਿ ਸਿੱਖ ਸਿੱਖੀ ਤੋਂ ਦੂਰ ਕਿਸ ਤਰ੍ਹਾਂ ਜਾ ਰਿਹਾ ਕਿਉਂਕਿ ਉਹਦੇ ਘਰ ਉਹਦੀ ਮੰਮੀ ਬਿਮਾਰ ਹੈ ਉਹਦਾ ਫਾਦਰ ਬਿਮਾਰ ਹੈ ਉਹਨੂੰ ਕੋਈ ਰੋਜ਼ਗਾਰ ਨਹੀਂ ਹੈ ਉਹਨੂੰ ਕੁਛ ਇੰਨੇ ਗੁਣ ਨੇ ਉਹਦੇ ਵਿੱਚ ਉਹਨੂੰ ਸੰਭਾਲਣ ਵਾਲਾ ਸਮਝਣ ਵਾਲੇ ਕੋਈ ਸਿੱਖ ਸੰਸਥਾ ਹੈ ਹੀ ਨਹੀਂ ਜਿਹੜੀ ਹੈਗੀ ਉਹ ਸਿਰਫ ਨਾਮ ਦੀਆਂ ਮੈਂ 2 ਸਾਲ ਪਹਿਲਾਂ ਆਪਣਾ ਪੂਰੀ ਫਾਈਲ ਲੈ ਕੇ ਗਿਆ ਮੈਂ ਕਿਹਾ ਵੀਰ ਜੀ ਮੈਨੂੰ ਕੁਛ ਨਹੀਂ ਚਾਹੀਦਾ ਮੈਂ ਪੈਸੇ ਲੈਣ ਨਹੀਂ ਤੁਹਾਡੇ ਕੋਲ ਆਇਆ ਮੈਂ ਸਿਰਫ ਇਹ ਚਾਹੁੰਦਾ ਸ਼੍ਰੋਮਣੀ ਕਮੇਟੀ ਕੋਲ ਮਤਗੀ ਮੱਕੜ ਸਾਹਿਬ ਜੀ ਕੋਲ ਸਿੱਧਾ ਕਹਿਣਾ ਤੁਹਾਨੂੰ ਗਿਆ ਸੀ ਤੋ ਮਤਗੀ ਹੋਰ ਵੀ ਬਹੁਤਾਂ ਕੋਲ ਗਿਆ ਮੈਂ ਨਾਮ ਨਹੀਂ ਕਿੰਨਾ ਕੁ ਲੈਣਾ ਚਾਹੁੰਦਾ ਵੀ ਸਾਰੇ ਮੈਨੂੰ ਸਮਝ ਲੱਗ ਰਿਹਾ ਕਿ ਜੋ ਇਹ ਸੰਸਥਾ ਜਿਸ ਵਾਸਤੇ ਬਣੀਆਂ ਨੇ
ਉਹ ਚੀਜ਼ ਨਹੀਂ ਹੈ, ਕੁਛ ਹੋਰ ਹੀ ਚੀਜ਼ ਹੈ। ਮੈਂ ਹੁਣ ਇਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਜੋ ਵੀ ਹੈਗੀ ਆ, ਕਿਉਂਕਿ ਇਹ ਜਿਹੜੇ ਬਾਹਰ ਦੇ ਸਰੋਤੇ ਨੇ, ਬਾਹਰ ਦੇ ਸਰੋਤੇ ਨੇ, ਮੈਂ ਪਹਿਲਾਂ ਗੱਲ ਕਲੀਅਰ ਕਰਦੇ ਆ, ਸਾਡੇ ਵਿੱਚ ਕੋਈ ਵਲ ਫਰੇਬ ਜਾਂ ਅਸੀਂ ਤੁਹਾਡੇ ਤੋਂ ਕੋਈ ਲਾਲਚ ਨਹੀਂ ਸਾਨੂੰ ਤੁਹਾਡੇ ਨਾਲ। ਤੁਸੀਂ ਜੋ ਵੀ ਗੱਲ ਹੈਗੀ ਹੈ ਖੁੱਲ੍ਹ ਕੇ ਰੇਡੀਓ ਸਿੰਘਨਾਥ 'ਤੇ ਆਪਣਾ ਪੱਖ ਜਿਹੜਾ ਰੱਖ ਸਕਦੇ ਹੋ, ਅਤੇ ਜਿਹੜੀ ਇੱਥੋਂ ਦੀ ਸੰਗਤ ਆ ਉਹ ਬੜੇ ਜਾਗਰੂਕ ਨੇ ਵੀਰ ਜਿਹੜੇ। ਹਾਂਜੀ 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 ਹਾਂਜੀ। ਤੋ ਮੈਂ ਉਹਨਾਂ ਕੋਲ ਫਾਈਲ ਲੈ ਕੇ ਗਿਆ ਕਿ ਮੈਂ ਇੱਦਾਂ ਹੈ ਕਿ ਮੈਂ ਪੰਜਾਬ ਦੇ ਵਿੱਚ ਜਿੰਨਾ ਵੀ ਨਸ਼ਾ ਹੈ, ਜਿੰਨੇ ਗੁਰਸਿੱਖ ਹੈ, ਆਪਾਂ ਕੀ ਕਰ ਰਹੇ ਹਾਂ। ਮੈਂ ਫਾਈਲ ਦਿੱਤੀ, ਮੈਂ ਇੰਨੇ ਅਵਾਰਡ ਜਿੱਤੇ, ਇੰਨਾ ਸਾਰਾ ਕੁਝ ਜਿੱਤਿਆ, ਤੇ ਉਹ ਮੈਂ ਇਸ ਕਰਕੇ ਜਿੱਤਿਆ ਕਿ ਜੋ ਗੁਣ ਵਾਹਿਗੁਰੂ ਨੇ ਮੈਨੂੰ ਦਿੱਤੇ ਹੈ, ਬਖਸ਼ੇ ਹੈ, ਤੇ ਮੈਂ ਉਹ ਗੁਣਾਂ ਨੂੰ ਅੱਗੇ ਬਾਕੀ ਨੌਜਵਾਨਾਂ ਨੂੰ ਵੰਡਣਾ ਚਾਹੁੰਦਾ, ਤਾਂ ਕਿ ਮੇਰੇ ਤੋਂ ਬਾਅਦ ਉਹ ਨੌਜਵਾਨ ਵੀ ਅੱਗੇ ਕਿਸੇ ਨੂੰ ਵੰਡ ਕੇ ਸਿੱਖੀ ਦਾ ਪ੍ਰਚਾਰ ਕਰਦੇ ਰਹਿਣ। ਮੈਂ ਚਾਹੁੰਦਾ ਕਿ ਮੈਨੂੰ ਇੱਕ ਇੱਕ ਜਿੰਮ ਖੋਲ ਕੇ ਦਿਓ ਪੂਰੇ ਪੰਜਾਬ ਦੇ ਵਿੱਚ, ਪ੍ਰਚਾਰਕ ਵਾਸਤੇ ਮੈਨੂੰ ਤੁਸੀਂ ਰੱਖੋ, ਮੇਰੀ ਸਿਰਫ ਰੋਟੀ ਘਰ ਦੀ ਕਰ ਦਿਓ, ਕਿਉਂਕਿ ਮੈਂ ਸਾਰਾ ਕੁਝ ਛੱਡ ਕੇ ਆ ਜਾਣਾ, ਹਨਾ ਜੀ, ਤੋਂ ਮੈਂ ਸੇਵਾ ਕਰੂੰਗਾ ਪੂਰੇ ਪੰਜਾਬ ਦੇ ਵਿੱਚ। ਤੇ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਹਰ ਮਹੀਨੇ ਤੁਹਾਨੂੰ 150-200 ਦੇ ਉੱਤੇ ਨੌਜਵਾਨ ਸਡੋਲ, ਮਜ਼ਬੂਤ ਸਰੀਰ ਦੇ ਔਰ ਮਨ ਪੱਖੋਂ ਵੀ, ਸਿੱਖੀ ਪੱਖੋਂ ਵੀ ਸਡੋਲ ਬਣਾ ਕੇ ਦਿਖਾਵਾਂਗਾ। ਕਿਉਂਕਿ ਮੈਂ ਹੁਣ ਵੀ 2500 ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਪੂਰੇ ਇੰਡੀਆ 'ਚ, ਆਪਣੀ ਤਰਫੋਂ ਜਿੰਨਾ ਮੈਂ ਕੁਛ ਕਰ ਸਕਦਾ, ਤੇ ਉਹ 2500 ਮੁੰਡੇ ਜਿਹੜੇ ਨੇ ਉਹ ਹਰ ਸ਼ਹਿਰ ਦੇ ਵਿੱਚ ਸੇਵਾ ਲਈ ਤਿਆਰ ਨੇ, ਹਨਾ ਜੀ। ਤੋ ਮੈਂ ਇਹ ਚਾਹੁੰਦਾ ਸੀ ਕਿ ਇਸ ਤਰ੍ਹਾਂ ਅਗਰ ਜਦੋਂ ਕਿਸੇ ਸਿੱਖ ਦੀ ਪ੍ਰੈਕਟੀਕਲ ਹੈਲਪ ਹੋਏਗੀ ਨਾ, ਤੇ ਉਹ ਸਿੱਖ ਅੱਗੇ ਹੋਰ ਸੇਵਾ ਕਰੂਗਾ ਘਰੋਂ ਬਾਹਰ ਜਾ ਕੇ। ਤੇ ਉਹਨਾਂ ਨੇ ਮੇਰੀ ਫਾਈਲ 2 ਸਾਲ ਫੋਨ ਕਰਦਾ ਰਿਹਾ, ਕਹਿੰਦਾ ਮੇਰੇ PA ਨਾਲ ਗੱਲ ਕਰੋ, PA ਨੂੰ ਫੋਨ ਕਰਦਾ ਰਿਹਾ, ਕੋਈ ਜਵਾਬ ਨੀ। ਕੱਲ ਅਗਲੇ ਮਹੀਨੇ ਹੋਏਗਾ, ਅਗਲੇ ਮਹੀਨੇ ਹੋਏਗਾ, ਅਗਲੇ ਮਹੀਨੇ ਕਰਦੇ ਕਰਦੇ 1.5-2 ਸਾਲ ਹੋ ਗਿਆ, ਬਹੁਤ ਤੰਗ ਹੋਇਆ ਮੈਂ। ਮੈਂ ਕਿਹਾ ਚਲੋ ਠੀਕ ਹੈ ਜੀ, ਵੀ ਹੁਣ ਮੈਂ ਤਾਂ ਇਹ ਸੋਚਿਆ ਸੀ ਮੇਰੀ ਮਦਦ ਕਰਨਗੇ, ਤੇ ਸੰਸਥਾਵਾਂ ਜਿਹੜੀ ਬਣੀਆਂ ਹੋਈਆਂ, ਸ਼੍ਰੋਮਣੀ ਕਮੇਟੀ ਬਣੀ, ਇੰਨਾ ਪੈਸਾ ਵੀਰ ਜੀ, ਇੰਨਾ ਪੈਸਾ, ਉਸ ਪੈਸੇ ਨੂੰ ਕਰਨਾ ਕੀ ਮੈਨੂੰ ਸਮਝ ਨੀ ਆ ਰਿਹਾ। ਜਿਹੜੇ ਗੁਰਦੁਆਰੇ ਬਣੇ ਹੋਏ ਨੇ, ਗੁਰਦੁਆਰੇ ਦੇ ਵਿੱਚ ਲੰਗਰ ਬਣਦਾ, ਇੰਨਾ ਲੰਗਰ ਬਣਦਾ 10-10 ਲੱਖ ਦੇ, ਅਗਰ 10 ਲੱਖ ਦੇ ਕਿਸੇ ਗਰੀਬ ਸਿੱਖਾਂ ਦੇ ਬੱਚਿਆਂ ਨੂੰ ਰੋਜ਼ਗਾਰ ਖੋਲ੍ਹ ਕੇ ਦੇ ਦਿਓ, ਉਹ ਕਿੰਨੀ ਦੁਆਵਾਂ ਦੇਣਗੇ। ਜਾਂ ਹੋਰ ਕਿਸੇ ਧਰਮ ਦੇ ਬੰਦੇ ਨੂੰ ਸਹਾਇਤਾ ਕਰ ਦਿਓ, 10 ਲੱਖ ਰੁਪਏ ਵੀ ਦੇ ਦਿਓ, ਤੁਸੀਂ 1 ਲੱਖ ਰੁਪਏ ਕਿਸੇ ਗਰੀਬ ਉਂਝ ਸਿੱਖੀ ਤੋਂ ਬਗੈਰ ਕਿਸੇ ਨੂੰ ਦੇ ਦਿਓ, ਉਹ ਵੀ ਕਹੇਗਾ ਵਾਕਈ ਸਿੱਖ ਨੇ ਸਾਡੇ, ਮੇਰੀ ਮੰਮੀ ਦਾ ਮੰਨ ਲਓ ਓਪਰੇਸ਼ਨ ਹੋਣਾ ਕਿਸੇ ਗਰੀਬ ਦਾ, ਉਹ ਓਪਰੇਸ਼ਨ ਸਿੱਖ ਨੇ ਕਰਾਤਾ, ਤੇ ਉਹ ਕਹੇਗਾ ਵੀ ਸਿੱਖ ਧਰਮ ਬਹੁਤ ਵਧੀਆ। ਇਹ ਤਾਂ ਕਰਨਾ ਨੀ, ਕਿਉਂਕਿ ਅਸੀਂ ਇੱਕ ਵਾਰ ਇੱਥੇ ਕਿਸੇ ਨੂੰ ਜ਼ਰੂਰ ਸੀ, ਉਹਦੀ ਲੇਡੀਜ਼ ਨੂੰ ਓਪਰੇਸ਼ਨ ਹੋਣਾ ਸੀ, ਤੇ ਸਵਰਨ ਸਿੰਘ ਵੀ ਜਿਸਮਾਲਾਬਾਦ ਤੋਂ ਨੇ ਮੇਰੇ ਕੋਲ ਆਏ ਵੀ ਆਪਾਂ ਮਿਲ ਕੇ ਵੀ ਲੇਡੀਜ਼ ਨੂੰ 25,000 ਰੁਪਏ ਦਾ ਇਲਾਜ ਕਰਾਉਣਾ। ਅਸੀਂ ਗੁਰਦੁਆਰਾ ਕਮੇਟੀ ਆਪਣੇ ਏਰੀਏ ਗਏ, ਹੋਰ ਜਗ੍ਹਾ ਗਏ, ਕਿਸੇ ਗੁਰਦੁਆਰੇ ਕਮੇਟੀ ਨੇ ਸਾਡੀ ਹੈਲਪ ਨਹੀਂ ਕੀਤੀ। ਉਹਨਾਂ ਦਾ ਕਹਿਣਾ ਕੀ ਸੀ, ਅਸੀਂ ਇੱਕ ਨੂੰ ਕਰਾਂਗੇ ਫਿਰ ਸਾਰੇ ਲੈਣ ਲੱਗ ਜਾਏ ਜੀ। ਮੈਂ ਕਿਹਾ ਤੁਸੀਂ ਇੱਕ ਨੂੰ ਤਾਂ ਕਰੋ ਜਿਹੜਾ ਤੁਹਾਡੇ ਸਾਹਮਣੇ ਹੈਗਾ। ਹਾਂਜੀ, ਤੋ ਇਹ ਚੀਜ਼ਾਂ ਅੱਜ ਚੀਜ਼ ਦੀ ਜ਼ਰੂਰਤ ਹੈ, ਇਹ ਜ਼ਰੂਰਤ ਨੂੰ ਨਹੀਂ ਸਮਝ ਰਹੇ, ਇਹ ਸਿਰਫ ਦਿਖਾਵਾ ਦਿਖਾਵਾ ਰਹਿ ਗਿਆ। ਗੁਰਦੁਆਰੇ ਜਿੰਨੇ ਬੱਚੀ ਸੋਹਣੇ ਬਣਾਉਂਦੇ ਰਹੋ, ਪਰ ਜੇ ਉਹਦੇ ਸਿੱਖ ਹੀ ਨਹੀਂ ਕੋਈ ਆਏਗਾ ਤੇ ਗੁਰਦੁਆਰੇ ਕੀ ਕਰਨਾ ਦੋਸਤ। ਬਿਲਕੁਲ, ਗੁਰਦੁਆਰੇ ਪ੍ਰਚਾਰ ਦਾ ਕੇਂਦਰ ਸੀ, ਉਹ ਲੰਗਰ ਦਾ ਕੇਂਦਰ ਬਣ ਚੁੱਕੇ ਆ, ਇਹ ਸੱਚਾਈ ਗੱਲ ਹੈ। ਅਸੀਂ ਮੈਂ ਬਚਪਨ ਤੋਂ ਆਪਣੇ ਇਸਮਾਲਾਬਾਦ ਗੁਰਦੁਆਰੇ 'ਚ ਲੜਦਾ ਰਿਹਾ, ਸਾਡੇ ਜਿਹੜੇ ਪ੍ਰਧਾਨ ਨੇ ਉਹ ਚਾਹੁੰਦੇ ਨੇ ਕਿ ਗੁਰਮਤ ਕਲਾਸ ਲੱਗੇ, ਅਸੀਂ ਲੜ ਲੜ ਕੇ, ਸਾਨੂੰ ਉਗਰਵਾਦੀ ਕਹਿੰਦੇ ਆ ਵੀ ਜਾਂ ਤਾਂ ਉਗਰਵਾਦੀ ਬੰਦੇ ਆ, ਇਹਨਾਂ ਨੇ ਤਾਂ ਪਾਪੇ ਤਿਆਰ ਕਰਨੇ, ਇਹਨਾਂ ਨੇ ਤਾਂ ਭਾਈ ਤਿਆਰ ਕਰਨੇ, ਕਿਉਂਕਿ ਸਾਡੇ ਇਸਮਾਲਾਬਾਦੀ ਕਮੇਟੀ ਦੇ ਵਿੱਚ ਵੀ ਪਤਾ ਹੋਣਾ 5 ਪੈਸੇ ਦੇ ਨਾਂ ਕੀ ਨੇ। ਬਿਲਕੁਲ, ਉਹ ਕਮੇਟੀ ਦੇ ਮੈਂਬਰ ਹੈ, ਉਹਨਾਂ 'ਚ ਕੁਛ ਬੰਦੇ ਤਾਂ ਰਾਤ ਨੂੰ ਦਾਰੂ ਵੀ ਪੀਂਦੇ ਹੋਣਗੇ, ਮਤਲਬ ਇਹ ਹਾਲ ਹੈ ਕਮੇਟੀਆਂ ਦਾ, ਜਿੱਥੇ ਵੀ ਤੁਸੀਂ ਜ਼ਿਆਦਾਤਰ ਪਤਾ ਕਰੋਗੇ। ਤੋ ਇਹ ਕੌਣ ਸੁਧਾਰੇ ਆ, ਜਿਹੜਾ ਸੁਧਾਰਨਾ ਚਾਹੁੰਦਾ ਉਹਨੂੰ ਇਹ ਦਬਾ ਦਿੰਦੇ ਆ ਵੀ ਆ ਬੰਦੇ ਨੂੰ ਲਾਲਚ ਦੇ ਦਿਓ, ਜਾਂ ਲਾਲਚ 'ਚ ਫਸਾ ਦਿਓ, ਜਾਂ ਇਹਨੂੰ ਕਿਸੇ ਤਰ੍ਹਾਂ ਸਿੱਖਿਆ, ਇਹਨੂੰ ਐਸੇ ਚੱਕਰ ਵਿੱਚ ਪਾਓ ਨਿਕਲ ਹੀ ਨਾ ਸਕੇ। ਸੋ ਬਹੁਤ ਮੁਸ਼ਕਲਾਂ ਆਈਆਂ, ਬਹੁਤ ਜ਼ਿੰਦਗੀ 'ਚ ਮੁਸ਼ਕਲਾਂ ਆਈਆਂ। ਔਰ ਜਦੋਂ ਮੈਂ ਸੋਨੀ ਟੀਵੀ ਜਿੱਤ ਕੇ ਆਇਆ 2011 'ਚ, ਸਟੀਮ ਮੈਨ ਆਫ ਇੰਡੀਆ ਦਾ ਪੂਰੇ ਇੰਡੀਆ 'ਚ ਇੱਕ ਗੁਰਸਿੱਖ ਨੂੰ ਮਿਲਿਆ, ਮੈਨੂੰ ਨੀ ਮਿਲਿਆ, ਇੱਕ ਪੂਰੇ ਸਿੱਖਾਂ ਦਾ ਵਾਰ ਸੀ ਸਟੀਮ ਮੈਨ। ਤੁਸੀਂ ਨੈਟ 'ਤੇ ਸਿਰਫ ਸਟੀਮ ਮੈਨ ਪਾਓਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਗੁਰਸਿੱਖ ਆਉਂਦਾ, ਉਹ ਵਾਹਿਗੁਰੂ ਨੇ ਮੈਨੂੰ ਸੇਵਾ ਦਿੱਤੀ ਤੇ ਮੇਰਾ ਨਾਮ ਆਉਂਦਾ। ਮੈਨੂੰ ਇਸ ਗੱਲ ਤੇ ਖੁਸ਼ੀ ਕਿ ਸਾਰੇ ਸਰਦਾਰਾਂ ਕੋਲ ਸਟੀਮ ਮੈਨ ਦਾ ਅਵਾਰਡ ਹੈਗਾ ਇਸ ਟਾਈਮ। ਔਰ ਮੈਂ ਜਦੋਂ 2009 ਦੇ ਵਿੱਚ ਮਿਸਟਰ ਸਿੰਘ ਇੰਟਰਨੈਸ਼ਨਲ ਵਿੱਚ ਟੈਲੈਂਟ ਅਵਾਰਡ ਸਟੀਲ ਮੈਨ ਦਾ ਅਵਾਰਡ ਜਿੱਤਿਆ, ਉਸ ਤੋਂ ਬਾਅਦ 2010 MH1 ਟੈਲੈਂਟ ਆਫ ਪੰਜਾਬ ਸੀ, ਉਹ ਜਿੱਤਿਆ। 2011 'ਚ ਨਾ ਸੋਨੀ ਟੀਵੀ ਤੇ ਇੰਟਰਟੇਨਮੈਂਟ ਕੇ ਲਈ ਕੁਛ ਵੀ ਕਰੇਗਾ ਇੱਕ ਸ਼ੋਅ ਆਉਂਦਾ ਸੀ ਜੀ ਜੀ, ਉਸ ਸ਼ੋਅ 'ਚ ਮੈਂ ਕਿਹਾ ਕਿ ਅਗਰ ਮੈਂ ਉਸ ਇੰਟਰਨੈਸ਼ਨਲ ਚੈਨਲ ਤੇ ਚਲੇ ਜਾਵਾਂ ਤਾਂ ਸਿੱਖੀ ਦਾ ਪ੍ਰਚਾਰ ਕਿੰਨਾ ਹੋਏਗਾ। ਮੈਂ ਉਹਨਾਂ ਨੂੰ ਫੋਨ ਕੀਤੀ, ਨੈਟ ਤੇ ਨੰਬਰ ਲੱਭਿਆ ਤੇ ਉਹਨਾਂ ਨੂੰ ਮੈਂ ਓਪਨ ਚੈਲੰਜ ਕੀਤਾ। ਮੈਂ ਕਿਹਾ ਵੀ ਮੈਂ ਐਸੀ ਚੀਜ਼ ਕਰਾਂਗਾ ਜੋ ਅੱਜ ਤੱਕ ਤੁਹਾਡੇ ਚੈਨਲ ਤੇ ਹੋਈ ਨਹੀਂ ਹੈ, ਪਰ ਮੇਰਾ ਓਪਨ ਚੈਲੰਜ ਹੈ ਪੂਰੇ ਵਰਲਡ ਨੂੰ, ਕੋਈ ਵੀ ਆਵੇ ਮੇਰੇ ਸਰੀਰ ਨੂੰ ਜਿੰਨਾ ਮਰਜ਼ੀ ਮਾਰੇ, ਹਥੋੜੇ ਮਾਰੇ, ਮੈਂ ਨਾ ਨੀ ਕਰਾਂਗਾ। ਜੇ ਉਹ 10 ਹਥੋੜੇ ਮਾਰੇਗਾ ਤਾਂ ਮੈਂ 1 ਹਥੋੜਾ ਲਾਸਟ 'ਚ ਮਾਰਾਂਗਾ, ਬਸ ਇੰਨਾ ਮੇਰਾ ਚੈਲੰਜ ਹੈ, ਹੋਰ ਕੁਛ ਨਹੀਂ ਹੈ ਜੀ। ਤੋ ਉੱਥੋਂ ਬਹੁਤ ਕੁਛ
ਤੇ ਉਹਨਾਂ ਨੇ ਮੈਨੂੰ ਫਲਾਈਟ ਦੀ ਟਿਕਟ ਦਿੱਤੀ ਤੇ ਮੈਂ ਉਸ ਸੋਨੀ ਟੀਵੀ ਤੇ ਮੇਰਾ ਸਿਲੈਕਸ਼ਨ ਹੋ ਗਈ ਇੱਕਦਮ ਹੀ। ਤੇ ਉੱਥੋਂ ਫਿਰ ਫਾਈਨਲ ਰਾਊਂਡ ਅਮਰਦੀਪ ਆਇਆ ਸੀ, ਜਾਟਸੀ ਰਾਜਸਥਾਨ ਤੋਂ, ਮਾਰਸ਼ਲ ਆਰਟ ਦਾ ਪਲੇਅਰ ਸੀ। ਫਾਈਨਲ ਰਾਊਂਡ ਤੇ ਉਹਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਹਰਾਇਆ ਤੇ 2 ਵਾਰ ਸਟੀਲ ਮੈਨ ਤੇ ਆਇਰਨ ਮੈਨ ਅਵਾਰਡ ਫਿਰ ਮੇਰੇ ਕੋਲ ਆਏ। ਮਤਲਬ ਇਹ ਹੈ ਕਿ ਕੋਈ ਹਾਂਜੀ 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 ਤੇ ਮੁਸੀਬਤਾਂ ਬੜੀ ਆਈਆਂ, ਬਹੁਤ ਆਈਆਂ। ਔਰ ਉਸ ਤੋਂ ਜਿੱਤਣ ਤੋਂ ਬਾਅਦ ਜਦੋਂ ਮੈਂ ਆਪਣੇ ਇਲਾਕੇ ਚ ਸਰਕਾਰ ਹੈਗੀ ਸੀ ਕਾਂਗਰਸ, ਠੀਕ ਹੈ ਜੀ, ਚੱਟਾ ਸਾਹਿਬ ਸਾਡੇ MLA ਸਾਹਿਬ ਜੀ ਸੀ, ਉਹਨਾਂ ਨੇ ਆਉਂਦੇ ਤਾਂ ਮੇਰਾ ਬਹੁਤ ਸਵਾਗਤ ਕੀਤਾ, ਲੋਕਾਂ ਨੇ ਬਹੁਤ ਫੁੱਲ ਬੜਾ ਨਗਰ, ਮਤਲਬ ਕਿ ਇੱਕ ਕਾਰਾਂ ਅੱਗੇ ਪਿੱਛੇ ਮੋਟਰਸਾਈਕਲ ਵੀ, ਪਹਿਲਾ ਬੰਦਾ ਸਾਡੇ ਏਰੀਆ ਦਾ ਜਿੱਤ ਗਿਆ। ਉਸ ਤੋਂ ਬਾਅਦ ਅਗਲੇ ਦਿਨ ਤਾਂ ਭੁੱਲ ਗਏ, ਕਿਉਂਕਿ ਉਸ ਟਾਈਮ ਉਹਨਾਂ ਨੇ ਮੀਡੀਆ 'ਚ ਆਉਣਾ ਸੀ, ਸਾਰਿਆਂ ਨੇ ਫੋਟੋਆਂ ਦਿਖਾਉਣੀਆਂ ਸੀ ਆਪਣੇ, ਕਿਉਂਕਿ ਮੀਡੀਆ ਨਾਲ ਸੀ ਬਹੁਤ, ਕਿਸੇ ਸ਼ਾਇਰ ਦੀਆਂ ਲਾਈਨਾਂ ਨੇ, ਉਹ ਲਿਖਦਾ ਆ, ਖਾ ਕੇ ਜ਼ਖਮ ਪਹੁੰਚੇ ਜਬ ਸਿਤਮਗੜ ਕੀ ਤਰਫ ਤੋ ਵਹਾਂ ਆਪਣੇ ਹੀ ਦੋਸਤੋਂ ਸੇ ਮੁਲਾਕਾਤ ਹੋ ਗਈ। ਗੁਰੂ ਪਿਆਰਿਓ, ਅੱਜ ਸਾਡੇ ਨਾਲ ਜੁੜੇ ਨੇ ਵੀਰ ਅਮਨਦੀਪ ਸਿੰਘ ਜੀ, ਤੇ ਉਹਨਾਂ ਦੀ ਜ਼ਿੰਦਗੀ ਦੀਆਂ ਜਿਹੜੀਆਂ ਸੱਚਾਈਆਂ ਨੇ ਆਪ ਸੁਣ ਰਹੇ ਹੋ ਰੇਡੀਓ ਸਿੰਘ ਨਾਦ ਦੇ ਰਾਹੀਂ। ਉਹਨਾਂ ਨੇ ਗੱਲ ਕੀਤੀ ਕਿਸ ਤਰ੍ਹਾਂ ਜਿਹੜੀ ਸਿੱਖਾਂ ਦੀ ਸੁਪਰੀਮ ਪਾਵਰ ਜਿਹਨੂੰ ਮੰਨਿਆ ਜਾਂਦਾ ਸ਼੍ਰੋਮਣੀ ਕਮੇਟੀ, 1000 ਕਰੋੜ ਦੇ ਲਾਗੇ ਜਿਹਦਾ ਬਜਟ ਆ, ਉਹਨਾਂ ਦੇ ਕੋਲ ਵੀ ਗਏ ਜਾਂ ਸਮੇਂ ਦੀਆਂ ਸਰਕਾਰਾਂ ਦੇ ਕੋਲੋਂ ਵੀ ਸਹਾਇਤਾ ਮੰਗੀਆਂ, ਅਤੇ ਕਿਸ ਤਰ੍ਹਾਂ ਦੇ ਉਹਨਾਂ ਨੂੰ ਜਵਾਬ ਮਿਲੇ, ਕਿਸ ਤਰ੍ਹਾਂ ਦੇ ਲਾਰੇ ਮਿਲੇ, ਅਤੇ ਇਹਨਾਂ ਚੁਣੌਤੀਆਂ ਦੇ ਬਾਵਜੂਦ ਵੀ ਉਹਨਾਂ ਨੇ ਇਸ ਆਪਣੇ ਫੀਲਡ ਦੇ ਵਿੱਚ ਉਹ ਪ੍ਰਾਪਤੀਆਂ ਕੀਤੀਆਂ ਜਿਹੜਾ ਗੁਰਸਿੱਖਾਂ ਵਾਸਤੇ ਇੱਕ ਬੜੇ ਮਾਣ ਦੀ ਗੱਲ ਹੈ। ਪਰ ਅਫਸੋਸ, ਅੱਜ ਸਿੱਖ ਕੌਮ ਇਹਨਾਂ ਕੁਰਬਾਨੀਆਂ ਨੂੰ, ਇਸ ਮਾਣ ਨੂੰ ਆਪਣਾ ਮਾਣ ਨਹੀਂ ਸਮਝਦੀ। ਅੱਜ ਸਿੱਖ ਕੌਮ ਪੈਰਾਂ 'ਚੋਂ ਝਾਂਜਰਾਂ ਪਾਉਣ ਵਾਲਿਆਂ ਨੂੰ, ਹੱਥਾਂ ਵਿੱਚ ਵੰਗਾਂ ਪਾ ਕੇ ਨੱਚਣ ਵਾਲਿਆਂ ਨੂੰ, ਜਾਂ ਵਾਲ ਖੁੱਲ੍ਹੇ ਛੱਡ ਕੇ ਪਿੱਛੇ ਅਤੇ ਕਲਗੀਆਂ ਲਾਉਣ ਵਾਲਿਆਂ ਨੂੰ ਆਪਣਾ ਮਾਣ ਸਮਝਦੀ ਹੈ। ਗੁਰੂ ਬਖਸ਼ਿਸ਼ ਕਰੇ। ਸੋ ਹੁਣ ਸਾਡੇ ਸਟੂਡੀਓ ਦੀਆਂ ਲਾਈਨਾਂ ਵੀ ਖੁੱਲ੍ਹ ਗਈਆਂ ਨੇ, ਅਤੇ ਜੇ ਕਿਸੇ ਵੀਰ ਭੈਣ ਨੇ ਸਾਡੇ ਨਾਲ ਲਾਈਵ ਪ੍ਰੋਗਰਾਮ ਦੇ ਵਿੱਚ ਗੱਲ ਕਰਨੀ ਹੋਵੇ ਤਾਂ ਤੁਸੀਂ UK ਦਾ ਨੰਬਰ ਡਾਇਲ ਕਰ ਸਕਦੇ ਹੋ ਜੀ, 0208-123-7776, ਅਤੇ ਜਰਮਨ ਦਾ ਲੋਕਲ ਨੰਬਰ ਹੈ ਜੀ 4969401562266, USA ਦਾ ਲੋਕਲ ਨੰਬਰ ਹੈ ਜੀ 4086413137, ਅਤੇ ਤੁਸੀਂ ਸਾਡੇ ਨਾਲ ਇੰਟਰਨੈਟ ਮਾਧਿਅਮ ਰਾਹੀਂ ਵੀ ਗੱਲ ਕਰ ਸਕਦੇ ਹੋ। ਸਕਾਈਪ ID ਹੈ ਜੀ ਸਿੰਘ ਨਾਦ ਰੇਡੀਓ। ਸੋ ਅੱਜ ਸਾਡੇ ਨਾਲ ਜੁੜੇ ਹੋਏ ਨੇ ਵੀਰ ਅਮਨਦੀਪ ਸਿੰਘ ਜੀ, ਜਿਨ੍ਹਾਂ ਗੁਰਸਿੱਖੀ ਸਰੂਪ ਦੇ ਵਿੱਚ ਕੌਮ ਦੀ ਝੋਲੀ ਦੇ ਵਿੱਚ ਬੜੇ ਬੜੇ ਵੱਡੇ ਖਿਤਾਬ ਜਿਹੜੇ ਆ ਪਾਏ ਆ। ਦਾਸ ਸਟੂਡੀਓ ਦੇ ਵਿੱਚ ਹੁਣੇ ਯੂਟਿਊਬ ਦੇ ਉੱਤੇ ਕੁਛ ਮੇਰਾ ਜਿਹੜਾ ਟੈਕਨੀਕਲੀ ਵੀਰ ਨੇ ਉਹ ਦੇਖ ਰਹੇ ਸੀਗੇ ਸਟੀਲ ਮੈਨ ਅਮਨਦੀਪ ਸਿੰਘ ਪਾ ਕੇ, ਅਤੇ ਵੇਖ ਕੇ ਇੱਕ ਵਾਰੀ ਆਪਣੇ ਆਪ ਨੂੰ ਜਿਹੜਾ ਆ ਇੰਨਾ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਗੁਰਸਿੱਖ ਵੀਰ ਕਿਸ ਤਰ੍ਹਾਂ ਆਪਣੇ ਸਿੱਖੀ ਸਰੂਪ ਦੇ ਵਿੱਚ ਕੌਮ ਦੇ ਲਈ ਵੱਡੀਆਂ ਪ੍ਰਾਪਤੀਆਂ ਕਰ ਰਹੇ ਨੇ। ਤੇ ਸਾਡੇ ਨਾਲ ਇੱਕ ਕੋਲਰ ਜੁੜ ਗਏ ਨੇ, ਆਪਾਂ ਦੇਖਦੇ ਹਾਂ ਕੌਣ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ, ਮੈਨੂੰ ਲੱਗਦਾ ਕਾਲ ਡ੍ਰੌਪ ਹੋ ਗਈ, ਤੇ ਫਿਰ ਟਰਾਈ ਕਰ ਸਕਦੇ ਹੋ। ਹਾਂਜੀ ਵੀਰ ਅਮਨਦੀਪ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਵੀ ਜਦੋਂ ਕੋਈ ਇਨਸਾਨ ਥੋੜ੍ਹਾ ਮਸ਼ਹੂਰ ਹੋ ਜਾਂਦਾ, ਭਾਵ ਉਹ ਮੀਡੀਆ ਦੇ ਵਿੱਚ ਥੋੜ੍ਹਾ ਆ ਜਾਂਦਾ, ਜਿਵੇਂ ਤੁਸੀਂ ਸੋਨੀ TV 'ਤੇ ਜਾਂ ਹੋਰ TV ਸਟੇਸ਼ਨਾਂ ਦੇ ਉੱਤੇ ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਤੁਹਾਨੂੰ ਲੋਕ ਜਾਣਨ ਲੱਗ ਪਏ, ਉਸ ਤੋਂ ਬਾਅਦ ਕਈ ਵਾਰੀ ਸਮੇਂ ਦੀਆਂ ਸਰਕਾਰਾਂ ਜਾਂ ਕੁਛ ਐਸੇ ਲੋਕ, ਕਹਿਣ ਤੋਂ ਮੁਰਾਦ ਡੇਰੇਦਾਰ, ਆਪਣੇ ਨਾਲ ਨਾ ਕਾਫੀ ਕੋਲਰ ਟਰਾਈ ਕਰ ਰਹੇ ਨੇ। ਆਪਾਂ ਇਹ ਗੱਲਬਾਤ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ, ਤੇ ਆਪਾਂ ਪਹਿਲਾਂ ਇੱਕ ਕੋਲ ਲੈ ਲਈਏ ਜੀ। ਕੋਲ ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਕੌਣ ਤੇ ਕਿੱਥੋਂ? ਜਗਰੂਪ ਸਿੰਘ ਬੋਲਦਾ ਜੀ, ਇੱਥੇ ਲੰਡਨ ਦਾ। ਹਾਂਜੀ ਸਰਦਾਰ ਜਗਰੂਪ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਰੇਡੀਓ ਸਿੰਘ ਨਾਲ ਤੇ। ਕੀ ਕਹਿੰਦੇ ਹੋ ਅੱਜ ਦੇ ਪ੍ਰੋਗਰਾਮ ਤੇ? ਬਹੁਤ ਧੰਨਵਾਦ ਜੀ, ਫਤਿਹ ਬੁਲਾਉਂਦੇ ਆ ਆਪਣੇ ਸਟੀਲ ਮੈਨ ਨੂੰ, ਆਪਣੇ ਅਮਨਦੀਪ ਸਿੰਘ ਜੀ। ਤੇ ਦੂਜਾ ਇਹ ਐਕਚੁਅਲੀ
ਇਹ ਸਨ ਵੀਰ ਜਗਰੂਪ ਸਿੰਘ ਜੀ। ਹਾਂਜੀ ਸਰਦਾਰ ਅਮਨਦੀਪ ਸਿੰਘ ਜੀ, ਤੁਸੀਂ ਉਹਨਾਂ ਦੀ ਗੱਲਬਾਤ ਸੁਣੀਏ। ਥੋੜੀ ਮੈਨੂੰ ਵਾਈਬ੍ਰੇਸ਼ਨ ਕਰਕੇ ਸਮਝ ਨਹੀਂ ਆਈ, ਤੁਸੀਂ ਥੋੜਾ ਦੱਸ ਦੋਗੇ? ਹਾਂਜੀ, ਇਹ ਸਰਦਾਰ ਜਗਰੂਪ ਸਿੰਘ ਜੀ ਸੀਗੇ ਲੰਡਨ ਤੋਂ, ਜਿਨ੍ਹਾਂ ਨੇ ਬਹੁਤ ਧੰਨਵਾਦ ਕੀਤਾ ਹੈ ਵੀ ਤੁਸੀਂ ਸਿੱਖੀ ਸਰੂਪ ਦੇ ਵਿੱਚ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਕੀਤੀਆਂ ਨੇ, ਅਤੇ ਦੂਜੇ ਪਾਸੇ ਉਹਨਾਂ ਨੂੰ ਫਟਕਾਰ ਪਾਈਏ ਉਹਨਾਂ ਸੰਸਥਾਵਾਂ ਨੂੰ ਜਿਨ੍ਹਾਂ ਨੇ ਕਹਿਣ ਦੇ ਵਿੱਚੋਂ ਸਿੱਖੀ ਦੇ ਪੈਰੋਕਾਰ ਨੇ ਜਾਂ ਸਿੱਖੀ ਦੇ ਲੰਬੜਦਾਰ, ਆਪਾਂ ਜਿਨ੍ਹਾਂ ਨੂੰ ਕਹਿ ਦਈਏ ਪੈਰੋਕਾਰ ਤਾਂ ਨਹੀਂ ਕਹਿ ਸਕਦੇ ਵੀ ਲੰਬੜਦਾਰ ਆ, ਵੀ ਉਹਨਾਂ ਨੇ ਕਿਸ ਤਰ੍ਹਾਂ ਤੁਹਾਨੂੰ ਨਾ ਕੀਤਾ, ਪਰ ਉਹਨਾਂ ਨਾ ਨੂੰ ਤੁਸੀਂ ਸਵੀਕਾਰਦੇ ਹੋਏ ਫਿਰ ਇੱਕ ਪੁਰਾਤਨ ਗੁਰਸਿੱਖਾਂ ਵਾਂਗੂ ਆਪਣੇ ਮਿਸ਼ਨ ਦੇ ਵੱਲ ਵੱਧਦੇ ਰਹੇ। ਸੋ ਇਸੇ ਤਰ੍ਹਾਂ ਉਹਨਾਂ ਕਿਹਾ ਵੀ ਕਿਸੇ ਤਰ੍ਹਾਂ ਦੀ ਵੀ ਸਾਥ ਦੀ ਲੋੜ ਹੋਈ ਉਹ ਤੁਹਾਡੇ ਨਾਲ ਸੰਪਰਕ ਕਰਨਗੇ, ਅਤੇ ਗੁਰੂ ਬਖਸ਼ਿਸ਼ ਕਰੇ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸੰਪਰਕ ਕਰਕੇ ਅਤੇ ਉਹ ਗੱਲਬਾਤ ਕਰਨਗੇ। ਹਾਂਜੀ ਅਮਨਦੀਪ ਸਿੰਘ ਜੀ, ਜਿਹੜਾ ਮੈਂ ਅਗਲਾ ਸਵਾਲ ਤੁਹਾਡੇ ਤੋਂ ਪੁੱਛਣ ਵਾਲਾ ਸੀਗਾ, ਵੇਖੋ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਆ, ਉਸ ਸਮੇਂ ਦੀਆਂ ਸਰਕਾਰਾਂ ਦੀਆਂ ਅੱਖਾਂ ਵਿੱਚ ਵੀ ਆ ਜਾਂਦਾ, ਅਤੇ ਉਸ ਸਮੇਂ ਦੇ ਏਰੀਏ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਵੋਟ ਬੈਂਕ ਚਾਹੀਦਾ ਭਾਵ ਡੇਰੇਦਾਰ, ਉਹ ਵੀ ਉਹਨਾਂ ਬੰਦਿਆਂ ਨੂੰ ਆਪਣੇ ਮੂਹਰੇ ਲਾ ਕੇ ਅਤੇ ਵੋਟ ਬੈਂਕ ਬਣਾਉਣਾ ਚਾਹੁੰਦੇ ਆ। ਕਹਿਣ ਤੋਂ ਮੁਰਾਦ ਵੀ ਸਰਕਾਰ ਜਾਂ ਕਿਸੇ ਡੇਰੇਦਾਰ ਨੇ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਦੇ ਕੇ ਆਪਣੇ ਵੱਲ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਸਾਡੇ ਅੰਬੈਸਟਰ, ਬ੍ਰਾਂਡ ਅੰਬੈਸਟਰ ਬਣ ਜਾਓ ਜਾਂ ਤੁਸੀਂ ਸਾਡੇ ਡੇਰੇ ਦੇ ਵਿੱਚ ਆਇਆ ਕਰੋ ਅਤੇ ਅਸੀਂ ਤੁਹਾਨੂੰ ਆਹ ਸਹਾਇਤਾ ਦੇਵਾਂਗੇ, ਕਿਸ ਤਰ੍ਹਾਂ ਦਾ ਤੁਹਾਨੂੰ ਕੋਈ ਲਾਲਚ ਵੀ ਕਦੇ ਦਿੱਤਾ ਗਿਆ ਆ? ਵੀਰ ਜੀ, ਇਸ ਤਰ੍ਹਾਂ ਹੈ ਕਿ ਹੁਣ ਮੇਰੀ ਨਾ UFC ਫਾਈਟ ਮੈਂ ਸੰਤਾਂ ਨੂੰ ਦੱਸਣਾ ਚਾਹੁੰਦਾ ਤੇ ਤੁਹਾਨੂੰ ਮੈਂ ਦੱਸ ਰੱਖਿਆ ਹੈ। ਹਾਂਜੀ, ਇੱਕ ਰੀਅਲ ਫਾਈਟ ਹੁੰਦੀ ਹੈ UFC ਅਲਟੀਮੇਟ ਫਾਈਟ ਚੈਂਪੀਅਨਸ਼ਿਪ, ਹਾਂਜੀ, ਜਿਹਨੂੰ ਇੰਗਲੈਂਡ ਅਮਰੀਕਾ ਚ ਕਹਿੰਦੇ ਆ MMA, ਮਤਲਬ ਮਿਕਸ ਮਾਰਸ਼ਲ ਆਰਟ। ਹਾਂਜੀ, ਤੇ ਮੇਰਾ ਸ਼ੁਰੂ ਤੋਂ ਸਪਨਾ ਸੀ ਕਿ ਮੈਂ ਰੀਅਲ ਫਾਈਟ ਚ ਜਾਵਾਂ, ਰੀਅਲ ਫਾਈਟ, ਇੱਕ ਸਿੰਘ ਰੀਅਲ ਫਾਈਟ ਕਰਦਾ, ਕੋਈ ਖਾਲਸ ਦਾ ਮਤਲਬ ਖਾਲਸ, ਕੋਈ ਖਾਲਸ, ਕੋਈ ਨਕਲੀ ਕੰਮ ਨਾ ਕਰੇ, ਜਿਵੇਂ ਇੱਕ ਰੈਸਲਿੰਗ ਹੁੰਦੀ ਹੈ WWE ਹੁੰਦੀ ਹੈ, ਉਹ ਇੱਕ ਹਾਲੇ ਇੰਟਰਟੇਨਮੈਂਟ ਹੈ, ਤੇ ਮੈਂ ਉਹਨੂੰ ਪਹਿਲੇ ਉਹਦੇ ਚ ਜਾਣਾ ਚਾਹੁੰਦਾ ਸੀ ਜਿਹਦੇ ਸਾਡਾ ਖੱਲੀ ਇੰਡੀਆ ਤੋਂ ਗਿਆ, ਤੇ ਫਿਰ ਮੈਂ ਜਦੋਂ ਦੇਖਿਆ ਕਿ ਉਹ ਤਾਂ ਯਾਰ ਉਹ ਤਾਂ ਫਿਕਸਿੰਗ ਹੁੰਦਾ ਹੈ, ਰੀਅਲ ਨਹੀਂ ਹੁੰਦਾ, ਤੇ ਫਿਰ ਮੈਨੂੰ ਇਹ ਫਾਈਟ ਬਾਰੇ ਪਤਾ ਚੱਲਿਆ ਕਿ ਇਹ ਇੱਕ ਮਰਦਾਂ ਦਾ ਖੇਲ ਹੈ, ਵੀ ਇੱਕ ਵੀ ਤਾਕਤ ਦਾ ਪਤਾ ਚੱਲਦਾ ਵੀ ਇੱਕ ਬੰਦਾ ਕਿਸੇ ਨਾਲ ਫਾਈਟ ਕਿਸ ਤਰ੍ਹਾਂ ਕਰ ਸਕਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸ਼ਸਤਰ ਵਿਦਿਆ ਦੇ ਨਾਲ, ਗੁਰੂ ਅੰਗਦ ਦੇਵ ਜੀ ਨੇ ਸਾਨੂੰ ਮੱਲ ਖੜੇ ਵਾਸਤੇ ਤਿਆਰ ਕੀਤਾ, ਪਹਿਲਵਾਨ ਬਣਾਉਣਾ ਚਾਹਿਆ, ਤੇ ਮੈਂ ਚਾਹੁੰਦਾ ਸੀ ਕਿਸੇ ਇੱਕ ਫਾਈਟਰ ਹੋਣਾ ਚਾਹੀਦਾ ਪ੍ਰੋਪਰ, ਉਹਨੂੰ ਹਥਿਆਰ ਅਗਰ ਉਹਦੇ ਕੋਲ ਨਹੀਂ ਹੈਗੇ ਤਾਂ ਉਹ ਕਿੱਦਾਂ 10-10 ਬੰਦਿਆਂ ਦਾ ਮੁਕਾਬਲਾ ਕਰ ਸਕਦਾ, ਕਿਸ ਤਰ੍ਹਾਂ ਉਹ ਆਪਣੀ ਸੁਰੱਖਿਆ ਤੇ ਉਸ ਬੰਦੇ ਦੁਸ਼ਮਣ ਨੂੰ ਮਾਤ ਦੇ ਸਕਦਾ। ਤੇ ਫਿਰ ਇਸ ਫਾਈਟ ਦੇ ਵਿੱਚ ਮੈਂ ਹਾਂਗਕਾਂਗ ਗਿਆ ਸੀ ਜੀ ਪਿਛਲੇ ਮਹੀਨੇ, ਤੇ ਮੇਰੀ ਹਾਂਗਕਾਂਗ ਵਿੱਚ ਮੈਂ ਆਡੀਸ਼ਨ ਦਿੱਤਾ, ਉੱਥੇ ਅਲੇਨ ਲਗਲਾਨੀ ਵੈਸਟ ਇੰਡੀਜ਼ ਦਾ ਖਿਲਾੜੀ ਹੈ, ਵਰਲਡ ਚੈਂਪੀਅਨ ਹੈ, ਉਹਨੇ ਕਿਹਾ ਵੀ ਮੈਂ ਉਹ ਪਹਿਲਾਂ ਤਾਂ ਬਹੁਤ ਖੁਸ਼ ਹੋਇਆ ਕਿ ਸਰਦਾਰ ਸਟੂਡੈਂਟ ਆਇਆ, ਦੂਸਰਾ ਉਹਨੇ ਮੇਰਾ ਰਿਕਾਰਡ ਦੇਖਿਆ ਸਾਰਾ ਵੀ ਬੰਦੇ 'ਚ ਪਾਵਰ ਹੈ, ਬੰਦਾ ਸੱਟ ਖਾ ਸਕਦਾ, ਮਾਰ ਖਾ ਸਕਦਾ, ਪੂਰੀ ਤਰ੍ਹਾਂ ਫੀਟਿੰਗ ਕਰਾ ਸਕਦਾ, ਇਹਨੂੰ ਟੈਕਨੀਕਲ ਆਪਾਂ ਸਿਖਾਉਣੀ ਹੈ ਕਿਸ ਤਰ੍ਹਾਂ ਦੁਸ਼ਮਣ ਨੂੰ ਕਿਸ ਤਰ੍ਹਾਂ ਮਾਰ ਸਕਦਾ, ਮਤਲਬ ਆਪਣੇ ਪਲੇਅਰ ਨੂੰ। ਤੋ ਉਹਨੇ ਕਿਹਾ ਵੀ ਮੈਂ ਤੇਰਾ ਟੈਸਟ ਲਊਂਗਾ, ਜੇ ਟੈਸਟ 'ਚ ਤੂੰ ਸਿਲੈਕਟ ਹੋ ਗਿਆ ਤੇ ਮੈਂ ਤੈਨੂੰ ਟ੍ਰੇਨਿੰਗ ਦੂੰਗਾ ਪਰਸਨਲੀ। ਤੋ ਮੇਰਾ ਮਕਸਦ ਇਹੀ ਸੀ ਕਿ ਮੈਂ ਹਾਂਗਕਾਂਗ ਜਾਵਾਂ ਤੇ ਮੈਂ ਟ੍ਰੇਨਿੰਗ ਵਿੱਚ ਸਿਲੈਕਟ ਹੋ ਜਾਵਾਂ UFC ਫਾਈਟ ਵਿੱਚ। ਤੋ ਉਹਨੇ ਮੇਰਾ ਆਡੀਸ਼ਨ ਲਿਆ, ਵਾਹਿਗੁਰੂ ਨੇ ਕਿਰਪਾ ਕੀਤੀ, ਮੈਂ ਆਡੀਸ਼ਨ ਵਿੱਚ ਸਿਲੈਕਟ ਹੋ ਗਿਆ ਤੇ ਉਹਨੇ ਹੁਣ ਮੈਨੂੰ ਟ੍ਰੇਨਿੰਗ ਵਾਸਤੇ ਸਿਲੈਕਟ ਕਰਤਾ, ਤੇ ਮੈਂ ਟ੍ਰੇਨਿੰਗ ਤੋਂ ਬਾਅਦ ਜਦੋਂ ਆਇਆ ਮੇਰਾ ਹਰਿਆਣਾ ਨਿਊਜ਼ ਤੇ ਇੰਟਰਵਿਊ ਚੱਲਿਆ ਵੀ ਪਹਿਲਾ ਇੰਡੀਅਨ ਸਰਦਾਰ। ਹਾਂਜੀ, ਇਸ ਪਹਿਲਾਂ ਇੰਡੀਅਨ ਹੀ ਚੱਲਿਆ ਸਾਡੀ ਗੱਲ ਤਾਂ, ਹੋਰ ਕੋਈ ਹਾਲ ਤੱਕ ਇੰਡੀਅਨ ਨੂੰ ਸੋਸਾਇਟੀ 'ਚ ਗਿਆ ਨਹੀਂ ਹੈ, ਪਹਿਲਾਂ ਇੰਡੀਅਨ, ਉਸ ਤੋਂ ਬਾਅਦ ਸਰਦਾਰ, ਉਸ ਤੋਂ ਬਾਅਦ ਅੰਮ੍ਰਿਤਧਾਰੀ ਬੰਦਾ, ਮਤਲਬ ਕਿ ਆ ਚੱਲਾ ਹਰਿਆਣਾ ਨਿਊਜ਼ ਤਾਂ ਨਹੀਂ ਦੱਸਿਆ, ਪਰ ਉਹਨਾਂ ਨੇ ਦੱਸਿਆ ਕਿ ਇੱਕ ਬੰਦਾ ਵੀ ਹਰਿਆਣਾ ਕੁਸ਼ੇਤਰ ਦਾ ਜੀ ਉਸ ਤੇ ਸੋਸਾਇਟੀ 'ਚ ਲੜਨ ਚੱਲਾ।
ਉਸ ਤੋਂ ਬਾਅਦ ਮੈਨੂੰ ਕਈ ਬਾਬੇ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਆਫਰ ਆਇਆ। ਤੁਸੀਂ ਖੁੱਲ ਕੇ ਨਾਮ ਲੈ ਸਕਦੇ ਹੋ ਕਿਉਂਕਿ ਕਿਉਂਕਿ ਇਹ ਰੇਡੀਓ ਜਿਹੜਾ ਹੈ ਸੱਚ ਦੀ ਆਵਾਜ਼ ਆ ਤੇ ਇੱਥੋਂ ਜਿਹੜਾ ਕਿਸੇ ਤਰ੍ਹਾਂ ਦਾ ਆਪਾਂ ਪਰਦਾ ਰੱਖਣਾ ਹੀ ਨਹੀਂ ਕੌਮ ਦੇ ਨਾਲ। ਸਭ ਤੋਂ ਪਹਿਲੇ ਮੇਰੇ ਕੋਲ ਬੀਜੇਪੀ ਪਾਰਟੀ ਦਾ ਵੀ ਆਫਰ ਹੈਗਾ ਦਿੱਲੀ ਤੋਂ ਜੀ, ਤੇ ਉਹ ਮੈਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਕਿਉਂਕਿ ਉੱਥੇ 3 ਲੱਖ ਰੁਪਏ ਮੇਰਾ ਖਰਚਾ ਵੀਰ ਸੀ, ਮੇਰੇ ਕੋਲ ਇੰਨੀ ਮੇਰੇ ਕੋਲ ਪੂੰਜੀ ਨਹੀਂ ਹੈ ਕਿਉਂਕਿ 70,000 ਪਿਛਲੀ ਵਾਰ ਮੈਂ ਲਗਾ ਕੇ ਹੌਂਗਕੌਂਗ ਗਿਆ ਆਪਣੇ ਖਰਚੇ ਤੇ, ਉੱਥੇ ਟ੍ਰਾਇਲ ਦੀ ਫੈਨ ਟਿਕਟ ਲੱਗੀ ਉਹ ਖਰਚ ਹੋ ਗਿਆ, ਤੇ ਬਾਕੀ ਜੋ ਬੱਚਿਆਂ ਨੂੰ ਮੈਂ ਥੋੜੇ ਬਹੁਤ ਆਪਣੇ ਵੱਲੋਂ ਜਿੰਨਾ ਮੇਰੇ ਕੋਲ ਹੁੰਦਾ ਮੈਂ ਬੱਚਿਆਂ ਨੂੰ ਜਿਹੜਾ ਕਰ ਰਿਹਾ ਟ੍ਰੇਨਿੰਗ ਕਰ ਰਿਹਾ ਖੁਰਾਕ ਦੇ ਰਿਹਾ, ਤੋ ਉੱਥੇ 5-3 ਲੱਖ ਦੀ ਜ਼ਰੂਰਤ ਸੀ ਮੈਨੂੰ ਬਹੁਤ ਜ਼ਿਆਦਾ, ਹਾਲੇ ਵੀ ਹੈ ਕਿਉਂਕਿ 29 ਤਰੀਕ ਨੂੰ ਮੈਂ 1 ਤਰੀਕ ਤੋਂ ਮੇਰੀ ਟ੍ਰੇਨਿੰਗ ਸ਼ੁਰੂ ਹੈ ਹੌਂਗਕੌਂਗ ਤੇ 29 ਤਰੀਕ ਨੂੰ ਜਾਣਾ, 3 ਲੱਖ ਰੁਪਏ ਫਾਈਟ ਦੀ ਟ੍ਰੇਨਿੰਗ ਦਾ ਹੈਗਾ, ਤੇ ਉਹ ਮੇਰੇ ਕੋਲ ਇਕੱਠਾ ਨਹੀਂ ਹੋਇਆ ਤੇ ਮੈਂ ਜਾਣਾ ਪੈਂਦਾ ਸਭ ਕੋਲ ਗਿਆ। ਮੈਂ ਪਹਿਲਾਂ ਮੈਂ ਕਾਂਗਰਸ ਵਾਲਿਆਂ ਕੋਲ ਗਿਆ, ਮੈਂ ਕਿਹਾ ਸਾਨੂੰ ਨੌਕਰੀ ਤਾਂ ਦਿੱਤੀ ਨੀ ਸ਼ਾਇਦ ਇਹ ਗੱਲ, ਤੇ ਉਹਨਾਂ ਨੇ ਕੋਈ ਫਿਰ ਨੀ ਸੁਣੀ। ਉਹ ਕਿਉਂ ਦੇਖਦੇ ਹੋ ਦੇਖਦੇ ਵੀ ਆਹ ਸਿੱਖ ਆ, ਹਾਂਜੀ ਇਹ ਅੰਮ੍ਰਿਤਧਾਰੀ ਬੰਦਾ, ਇਹਨੂੰ ਰੀਪ੍ਰਜੈਂਟ ਕਰਕੇ ਅਸੀਂ ਸਿੱਖੀ ਨੂੰ ਰੀਪ੍ਰਜੈਂਟ ਨਹੀਂ ਕਰਨਾ ਕਿਉਂਕਿ ਸਾਰੇ ਆਰਐਸਐਸ ਹੋ ਚੁੱਕੇ ਨੇ ਟੋਟਲੀ, ਚਾਹੇ ਕਾਂਗਰਸ ਹੈ ਜਾਂ ਬੀਜੇਪੀ ਹੈ ਜਾਂ ਕੋਈ ਵੀ ਹੈ, ਸਭ ਇਕੱਠੇ ਨੇ, ਸਭ ਚਾਹੁੰਦੇ ਨੇ ਕਿ ਅਸੀਂ ਹਿੰਦੁਸਤਾਨ ਹੀ ਬਣਾਉਣਾ ਹੈ, ਜਿਹੜਾ ਸਰਦਾਰ ਹੋਵੇ ਉਹ ਉਹਨਾਂ ਦੀ ਸੋਚ ਹੈ ਇਹ ਹਿੰਦੂ ਹੈ ਜੀ, ਇਹ ਸੱਚਾਈ ਗੱਲ ਹੈ। ਕਿਉਂਕਿ ਮੈਂ ਜਦੋਂ ਮੁੰਬਈ ਵੀ ਜਾਣਾ ਸ੍ਰੀ ਬੰਦਰ ਵਾਲੇ ਕੋਲ ਬੈਠਾ ਉਹਨਾਂ ਮੈਂ ਵੈਸੀ ਗੱਲ ਛੇੜ ਲੈਣਾ, ਉਹ ਕਹਿੰਦਾ ਜੀ ਤੁਮ ਸਰਦਾਰ ਤੋਂ ਹਿੰਦੂ ਮੇ ਸੇ ਨਿਕਲੇ ਜੀ, ਇਹਨਾਂ ਨੂੰ ਪਰਸਨਲ ਵੀਰ ਜੀ ਮੈਂ ਗੱਲ ਖੋਲਣਾ ਚਾਹੁੰਦਾ ਕਿ ਇਹ ਪਰਸਨਲ ਇਹਨਾਂ ਦੀ ਕਲਾਸਾਂ ਚੱਲ ਰਹੀਆਂ ਪੂਰੇ ਇੰਡੀਆ ਚ, ਆਪਣੀ ਸਿੱਖੀ ਦੀ ਸ਼ਾਇਦ ਚੱਲ ਵੀ ਨਹੀਂ ਰਹੀ ਹੈ, ਪਰ ਇਹਨਾਂ ਨੂੰ ਪ੍ਰੋਪਰ ਤਿਆਰ ਕੀਤਾ ਜਾਂਦਾ ਆਰਐਸਐਸ ਵਾਲੇ ਪੂਰੇ ਵਰਲਡ ਦੇ ਵਿੱਚ ਆਏ ਹੋਏ ਨੇ, ਤੇ ਮਤਲਬ ਉਹ ਚਾਹੁੰਦੇ ਸੀ ਇਹ ਬੰਦਾ ਅੱਗੇ ਨਹੀਂ ਆਉਣਾ ਚਾਹੀਦਾ ਕਿਉਂਕਿ ਇਹ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਅਕਾਲ ਪੁਰਖ ਦੀ ਗੱਲ ਕਰਦਾ, ਕੋਈ ਵਹਿਮ ਭਰਮ ਨਹੀਂ ਕਰਦਾ ਵੀ ਜੋ ਪਿਓਰ ਸਿੱਖ ਵਾਲੀ ਗੱਲ ਕਰਦਾ, ਇਹ ਤਾਂ ਅੱਗੇ ਇਹਨਾਂ ਦਾ ਜੀ ਤੁਸੀਂ ਫਿਰ ਇਸ ਤਰ੍ਹਾਂ ਗੱਲ ਹੋਈ। ਫਿਰ ਮੈਨੂੰ ਬੀਜੇਪੀ ਪਾਰਟੀ ਵੱਲੋਂ ਹੁਣੇ ਵੀ ਆਫਰ ਆਈ ਹੈ, ਮੈਂ ਦਿੱਲੀ ਜਾ ਕੇ ਜਦ ਮਰਜ਼ੀ 5-4 ਲੱਖ ਰੁਪਏ ਲੈ ਸਕਦਾ, ਜੋ ਸੱਚਾਈ ਗੱਲ ਹੈ ਤੁਹਾਡੇ ਸਾਹਮਣੇ ਮੈਂ ਕਰ ਰਿਹਾ, ਪਰ ਮੈਂ ਉੱਥੇ ਜਾ ਕੇ ਆਪਣੇ ਧਰਮ ਨੂੰ ਵੇਚਣਾ ਨਹੀਂ ਚਾਹੁੰਦਾ ਜੀ, ਕਿਉਂਕਿ ਮੈਨੂੰ ਸਭ ਤੋਂ ਪਹਿਲਾਂ ਇੱਕ ਧਰਮ ਪਿਆਰਾ, ਪੈਸਾ ਸਭ ਇੱਥੇ ਛੱਡ ਕੇ ਚਲੇ ਜਾਣਾ ਜੀ, ਠੀਕ ਹੈ ਜੀ, ਤੋ ਇੱਕ ਗੁਰੂ ਦੇ ਕੋਲ ਜਾਣਾ ਹੈ, ਪਰਮਾਤਮਾ ਵਾਹਿਗੁਰੂ ਕੋਲ ਜਾਣਾ ਹੈ, ਤੋ ਸੱਚਾਈ ਨਾਲ ਜਾਣੀ ਹੈ, ਉਹ ਸੱਚਾਈ ਮੈਂ ਉਹਦੇ ਨਾਲ ਹੀ ਜੀਆ, ਹਾਲੇ ਤੱਕ ਇੰਨੀ ਮੁਸੀਬਤਾਂ ਚੱਲੀਆਂ ਤੇ ਹੁਣ ਮੈਂ ਕਿਉਂ ਲਾਲਚ ਕਰਾਂ, ਔਰ ਕਰਨਾ ਵੀ ਨਹੀਂ ਹੈ, ਤੋ ਉਹ ਚਾਹੁੰਦੇ ਹੈ ਕਿ ਇਹ ਬਣੇ ਅਸੀਂ ਸਪੋਂਸਰ ਕਰੀਏ, ਤੇ ਪੈਸੇ ਦੀ ਕਮੀ ਨਹੀਂ ਆ ਉੱਥੇ, ਬਹੁਤ ਨੇ ਆਰਪੀਸੀ ਕਈ ਬੀਜੇਪੀ ਪਾਰਟੀ ਜਿਹੜੇ ਮੈਨੂੰ ਕਰ ਸਕਦੇ ਨੇ, ਕੋਈ ਦਿੱਕਤ ਨਹੀਂ ਹੈ, ਪਰ ਉਹਨਾਂ ਦੇ ਅੰਦਰ ਜਦੋਂ ਮੈਂ ਵੜ ਗਿਆ ਤੇ ਸਮਝੋ ਖਤਮ ਜੀ, ਉਹ ਮੈਨੂੰ ਗਣੇਸ਼ ਦੇ ਅੱਗੇ ਵੀ ਸਟੰਟ ਕਰਾਉਣਗੇ, ਉਹ ਮੈਨੂੰ ਜਗਰਾਤਿਆਂ 'ਚ ਸਟੰਟ ਕਰਾਉਣਗੇ, ਉਹ ਮੇਰੇ ਮੋਬਾਈਲ 'ਚ ਹੁਣ ਵੀ ਗੀਤਾ ਹੀ ਲਵਾਉਣਗੇ, ਉਹ ਮੈਨੂੰ ਖਤਮ ਕਰਨਗੇ ਪੂਰੀ ਤਰ੍ਹਾਂ, ਤੋ ਮੈਂ ਇਸ ਤਰ੍ਹਾਂ ਹੀ ਕਿਸੇ ਹੋਰ ਬਾਬਿਆਂ ਦਾ ਵੀ ਮੈਂ ਜਦ ਮਰਜ਼ੀ ਜਾ ਕੇ ਉਹਨਾਂ ਦੇ ਚੇਲਿਆਂ ਨੇ ਮੈਨੂੰ ਕਿਹਾ ਵੀ ਤੁਸੀਂ ਆਓ ਬਾਬਾ ਜੀ ਹੈਲਪ ਕਰ ਦੇਣਗੇ, ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ ਕਿਸੇ ਬਾਬਾ ਜੀ ਕੋਲ, ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਗੁਰੂ ਵਾਹਿਗੁਰੂ ਅੱਗੇ ਅਰਦਾਸ ਕਰਾਂਗਾ, ਉਸ ਉੱਤੇ ਕੋਈ ਵੱਡਾ ਬਾਬਾ ਨਹੀਂ। ਬਾਬਾ ਜੀ ਲੋਕਲ ਹੀ ਸੀਗੇ ਜਾਂ ਤੁਹਾਡੇ ਤੋਂ ਦੂਰ ਦੇ ਸੀਗੇ? ਹਾਂ ਬਾਬੇ, ਬਾਬਾ ਜੀ ਕਈ ਨੇ ਜੀ, ਹੁਣ ਕਿੰਨਾ ਬਾਰੇ ਦੱਸਿਆ, ਕਈਆਂ ਵੱਲੋਂ ਉੱਪਰ ਆ ਚੁੱਕਿਆ, ਤੇ ਮੈਂ ਜਦੋਂ ਮਰਜ਼ੀ ਜਾ ਕੇ ਕਰ ਸਕਦਾ, ਕੋਈ ਦਿੱਕਤ ਨਹੀਂ ਹੈ, ਤੇ ਉਹਨਾਂ ਨੂੰ ਤਾਂ ਇਹ ਚਾਹੀਦਾ ਵੀ ਇਹ ਜਿੱਥੇ ਵੀ ਜਾਊਗਾ, ਕਿਉਂਕਿ UFC ਫਾਈਟਿੰਗ ਮੈਨੂੰ ਪਤਾ ਵਾਹਿਗੁਰੂ ਦੀ ਕਿਰਪਾ ਨਾਲ ਮੈਂ 41 ਚੈਂਪੀਅਨ ਬਣ ਜਾਣਾ ਹੈ, ਪੂਰਾ ਵਰਲਡ ਇੱਕ ਸਿੰਘ ਦੀ ਤਾਕਤ ਦੇਖੇਗਾ। 1 ਸਾਲ ਬਾਅਦ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਪੂਰੀ ਮਿਹਨਤ ਕਰੂੰਗਾ, ਸਾਲ ਬਾਅਦ ਪੂਰੀ ਦੁਨੀਆ ਦੇਖੂਗੀ ਅੰਮ੍ਰਿਤਧਾਰੀ ਬੰਦੇ ਨੂੰ, ਤੇ ਉਹ ਚਾਹੁੰਦੇ ਆ ਕਿ ਇਹ ਬੰਦਾ ਸਾਡੀ ਐਡ ਕਰੂਗਾ, ਕਹੂਗਾ ਵੀ ਮੈਂ ਸਪੋਰਟ ਕੀਤੀ, ਹਾਂ ਇਸ ਬਾਬੇ ਨੇ ਕੀਤੀ, ਉਸ ਬਾਬੇ ਨੇ ਕੀਤੀ, ਹਰ ਕੋਈ ਚਾਹੁੰਦਾ ਜੀ ਇਹਨੂੰ ਫੜ ਲਈਏ, ਇਹ ਮੁਰਗੀ ਬਣ ਗਈ ਆਪਾਂ ਨੂੰ ਕੜੀ ਬਣਾਈ ਨਾ, ਤੋ ਪਰ ਮੈਂ ਇਹ ਚਾਹੁੰਦਾ ਕਿ ਮੈਂ ਇਹਨਾਂ ਦੇ ਚੱਕਰਾਂ 'ਚ ਨਹੀਂ ਪੈਣਾ, ਤੇ ਮੈਂ ਹੋਰ ਨੌਜਵਾਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪੈਨਸ਼ਨ ਨਹੀਂ ਲੈਣੀ, ਕੋਈ ਤੁਹਾਨੂੰ ਲਾਲਚ ਦੇਵੇ ਸਿੱਖੀ ਵਾਸਤੇ, ਸਿੱਖੀ ਛੱਡ ਦਿਓ ਜਾਂ ਅਸੀਂ ਤੁਹਾਨੂੰ ਇਹ ਕਰਾਂਗੇ, ਮੈਨੂੰ ਫਿਲਮਾਂ ਦੇ ਆਫਰ ਬਹੁਤ ਆਏ ਵੀਰ ਜੀ, ਮੈਨੂੰ ਉਹਨਾਂ ਨੇ ਕਿਹਾ ਥੋੜੀ ਥੋੜੀ ਮੁੱਛਾਂ ਕਟਾ ਲਓ, ਠੀਕ ਹੈ ਜੀ, ਤੁਸੀਂ ਪਗੜੀ ਜਗ੍ਹਾ ਟੋਪੀ ਪਾ ਲਓ, ਮੈਂ ਸਾਰੀ ਫਿਲਮਾਂ ਛੱਡ ਦਿਆਂ, ਟੋਟਲੀ ਫਰਕ ਹੈ। ਗੁਰੂ ਬਖਸ਼ ਕਰੇ ਸਰਦਾਰ ਅਮਨਦੀਪ ਸਿੰਘ ਜੀ, ਤੁਹਾਡਾ ਜਿਹੜਾ ਸਿਦਕ ਤੇ ਸਿਰੜਿਆ ਉਹ ਅਕਾਲ ਪੁਰਖ ਇਸੇ ਤਰ੍ਹਾਂ ਬਰਕਰਾਰ ਰੱਖੇ, ਤੇ ਇੱਕ ਗੁਰਸਿੱਖ ਹੋਣ ਦੇ ਨਾਤੇ ਜਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਕੌਮੀ ਪੜਾਅ ਵੱਲ ਲਿਜਾ ਰਹੇ ਹੋ ਜਾਂ ਕੌਮ ਦੀ ਚੜ੍ਹਦੀ ਕਲਾ ਜਿਹੜੀ ਇਹ ਸੰਸਾਰ ਦੇ ਸਾਹਮਣੇ ਦਿਖਾ ਰਹੇ ਹੋ, ਸਤਿਗੁਰੂ ਤੁਹਾਨੂੰ ਹੋਰ ਬਲ ਬਖਸ਼ੇ। ਤੇ ਆਪਣੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ ਟਾਈਗਰ ਜਥਾ, ਜਿਹੜਾ ਆਪਣਾ ਟਾਈਗਰ ਜਥਾ UK ਦੇ ਮੇਨ ਸਰਪ੍ਰਸਤ ਵੀਰ ਪ੍ਰਭਦੀਪ ਸਿੰਘ ਜੀ, ਅਤੇ ਜਿਹੜੇ ਸਿੰਘਨਾਦ ਰੇਡੀਓ ਦੇ ਵੀ ਸਰਗਣਾ ਨੇ ਉਹ ਵੀ ਸਾਡੇ ਨਾਲ ਇੱਥੇ ਜੁੜੇ ਨੇ, ਅਤੇ ਕਿਉਂਕਿ ਉਹਨਾਂ ਨੇ ਵੀ ਸਪੋਰਟਸ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀਗਾ, ਉਹਨਾਂ ਨੇ ਤਕਰੀਬਨ 3 ਜਿਹੜੀਆਂ ਜਿੰਮਾਂ ਆ ਉਡਾ ਦੇ ਵਿੱਚ ਬਤੌਰ ਕੋਚ ਦੀ ਜੋਬ ਕੀਤੀ, ਬਤੌਰ ਉਹਨਾਂ ਸਿਖਲਾਈ ਦਿੱਤੀ 3 ਜਿੰਮਾਂ ਦੇ ਵਿੱਚ, ਅਤੇ ਇੱਕ ਆਪਣਾ ਜਿੰਮ ਵੀ ਰਨ ਕੀਤਾ ਸੀਗਾ ਉਹਨਾਂ ਇੰਡੀਆ ਦੇ ਵਿੱਚ,
ਉਹ ਵੀ ਆਪਣੇ ਨਾਲ ਜੁੜੇ ਨੇ ਤੇ ਆਪਣੇ ਨਾਲ ਇੱਕ ਕਾਲਰ ਜੁੜ ਗਏ ਨੇ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਉਹ ਕੌਣ ਹੈ ਤੇ ਉਸ ਤੋਂ ਬਾਅਦ ਆਪਾਂ ਵੀਰ ਪ੍ਰਭਦੀਪ ਸਿੰਘ ਨਾਲ ਵੀ ਇਸ ਨੁਕਤੇ ਸਾਂਝੇ ਕਰਾਂਗੇ ਹਾਂਜੀ ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਸਰਦਾਰ ਬਲਬੀਰ ਸਿੰਘ ਜੀ ਸਵਾਗਤ ਹੈ ਤੁਹਾਡਾ ਰੇਡੀਓ ਸਿੰਘ ਨਾਲ ਤੇ ਸਰਦਾਰ ਅਮਨਜੀਤ ਸਿੰਘ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹਨਾਂ ਦੇ ਕੀਤੇ ਕੰਮ ਦਾ ਬਹੁਤ ਸ਼ਲਾਘਾ ਕਰਦੇ ਹਾਂ ਜੀ ਪਰਮਾਤਮਾ ਇਹਨਾਂ ਨੂੰ ਹੋਰ ਵੀ ਕੰਮ ਕਰਨ ਦਾ ਉਦਮ ਬਖਸ਼ੇ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਗਿਆਨ ਬਿਨਾਂ ਆਪਣੀ ਰਾਖੀ ਨਹੀਂ ਹੋ ਸਕਦੀ ਨਾ ਦੂਸਰਾ ਵੀ ਰਾਖੀ ਹੋ ਸਕਦੀ ਹੈ ਜੀ ਇਸ ਲਈ ਇਹਨਾਂ ਦਾ ਬਹੁਤ ਮਹਾਨ ਉਦਮ ਹੈ ਸਿੱਖ ਕੌਮ ਦਾ ਨਾਂ ਇਹਨਾਂ ਨੇ ਉੱਚਾ ਕੀਤਾ ਸਿੱਧਾ ਪਰਮਾਤਮਾ ਦੀ ਅਰਦਾਸ ਕਰਦੇ ਹਾਂ ਅਮਨਦੀਪ ਸਿੰਘ ਨੇ ਤੇ ਤੁਸੀਂ ਜਦੋਂ ਸਰਚ ਕਰੋਗੇ ਇੰਟਰਨੈਟ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਸਟੀਲਮੈਨ ਤੇ ਇਹਨਾਂ ਦੇ ਕਰਤਬਾਂ ਨੂੰ ਦੇਖੋਗੇ ਜਿਹੜੇ ਸਿੱਖੀ ਸਰੂਪ ਦੇ ਵਿੱਚ ਕਰਦੇ ਪਿਆ ਤੇ ਮੈਂ ਕਹਿੰਦਾ ਹਾਂ ਕਿ ਇੱਕ ਵਾਰੀ ਅਸ਼ ਅਸ਼ ਕਰ ਉੱਠੋਗੇ ਤੇ ਅੱਜ ਸਾਡੀ ਅਪੀਲ ਕਿ ਇਸ ਗੁਰਸਿੱਖ ਵੀਰ ਦਾ ਸਾਥ ਦਈਏ ਕਿਤੇ ਉਹ ਪੰਥ ਵਿਰੋਧੀ ਤਾਕਤਾਂ ਜਿਹੜੀਆਂ ਕਾਮਯਾਬ ਨਾ ਹੋ ਜਾਣ ਤੇ ਕਿਸੇ ਤਰ੍ਹਾਂ ਸਾਡੇ ਜਿਹੜੇ ਗੁਰਸਿੱਖ ਵੀਰ ਫੀਲਡ ਵਿੱਚ ਜੂਝਦੇ ਨੇ ਪਏ ਉਹਨਾਂ ਦਾ ਮਨੋਬਲ ਥੱਲੇ ਨਾ ਹੋਵੇ ਤੁਹਾਡੇ ਸਾਰੇ ਵੀਰਾਂ ਨੂੰ ਅੱਜ ਸਾਡੇ ਵੱਲੋਂ ਅਪੀਲ ਆ ਹਾਂਜੀ ਗੱਲ ਇਹ ਗੁਰਦਾਸ ਸਿੰਘ ਜੀ ਇਹਨਾਂ ਦਾ ਜਿਹੜਾ ਸਾਧ ਜੀ ਜਿੰਨਾ ਵੀ ਵੱਧ ਤੋਂ ਵੱਧ ਜੀ ਇਸ ਕਰਕੇ ਭੈਣ ਭਰਾਵਾਂ ਸਾਰਿਆਂ ਨੂੰ ਜਿਹੜਾ ਆਪਣੇ ਹਾਂਜੀ ਸਰਦਾਰ ਪ੍ਰਤਾਪ ਸਿੰਘ ਜੀ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਰੇਡੀਓ ਸਿਗਨਲ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਕਲਗੀਧਰ ਦਾ ਅਸੀਂ ਬਹੁਤ ਸ਼ੁਕਰ ਕਰਦੇ ਹਾਂ ਇੱਕ ਗੁਰੂ ਕਾ ਸਿੰਘ ਮਤਲਬ ਸਾਰੀ ਦੁਨੀਆ ਵਿੱਚ ਨਾਂ ਉੱਚਾ ਕਰਨ ਲਈ ਜੀ ਸਟੀਲਮੈਨ ਜੋ ਆਪਣਾ ਅਮਰਜੀਤ ਸਿੰਘ ਹੈ ਤੋਂ ਆਏ ਆ ਪਰ ਮੈਨੂੰ ਇੱਕ ਗੱਲ ਦਾ ਬੜਾ ਅਫਸੋਸ ਆ ਸਾਡੇ ਕਿੰਨੇ ਅੰਮ੍ਰਿਤਧਾਰੀ ਸਿੱਖ ਆ ਕਮ ਸੇ ਕਮ ਫੋਨ ਤਾਂ ਕਰ ਸਕਦੇ ਉਹਨੂੰ ਹੱਲਾ ਸ਼ੇਰੀ ਤਾਂ ਦੇ ਸਕਦੇ ਹੋਰ ਤਾਂ ਕੁਛ ਨਹੀਂ ਦੇ ਸਕਦੇ ਹਾਂ ਬਿਲਕੁਲ ਬਿਲਕੁਲ ਸਾਡੀ ਕੌਮ ਦੀ ਬੜੀ ਮਤਲਬ ਜਿੰਨਾ ਮੈਂ ਕਹਿੰਦਾ ਇਹ ਬੜਾ ਨੀਚਪੂਰਨ ਆਇਆ ਮਤਲਬ ਤੁਸੀਂ ਫੋਨ ਕਰਨ ਤੋਂ ਵੀ ਇੱਕ ਆਪਣੇ ਗੁਰਸਿੱਖ ਭਰਾ ਨੂੰ ਆਪਣੇ ਮਤਲਬ ਗੁਰੂ ਦੇ ਬੱਚੇ ਨੂੰ ਮਤਲਬ ਤੁਸੀਂ ਆਸ਼ੀਰਵਾਦ ਵੀ ਦਿੱਤੇ ਪਿਆਰ ਵੀ ਦੇ ਸਕਦੇ ਜੀ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਤੇ ਮਤਲਬ ਆਪਣੇ ਸਟੀਲਮੈਨ ਨੂੰ ਬਹੁਤ ਵਧਾਈਆਂ ਦਿੰਦਾ ਪਰਮਾਤਮਾ ਦੇ ਚਰਨਾਂ ਤੇ ਬੇਨਤੀ ਕਰਦਾ ਆਪਣੇ ਦਿਲੋਂ ਅਰਦਾਸ ਕਰਦਾ ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਜਾਵੇ ਸਾਡੇ ਸਿੱਖਾਂ ਦਾ ਨਾਂ ਰੋਸ਼ਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਵੀਰ ਪ੍ਰਤਾਪ ਸਿੰਘ ਜੀ ਜਿਨ੍ਹਾਂ ਨੇ ਆਪਣੇ ਸੁਝਾਅ ਜਿਹੜੇ ਆ ਦਿੱਤੇ ਆ ਤੇ ਅਸੀਂ ਅਪੀਲ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਰੇ ਵੀਰ ਰਲ ਮਿਲ ਕੇ ਆਪਾਂ ਜਿਹੜੇ ਆ ਇਸ ਵੀਰ ਦੀ ਸਹਾਇਤਾ ਕਰਨੀ ਹੈ ਜਿੰਨੀ ਵੀ ਹੋ ਸਕੇ ਕਿਉਂਕਿ ਇਹਨੇ ਜਿਹੜੀਆਂ ਪੈੜਾਂ ਹੁਣ ਤੱਕ ਪਾਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਦੀ ਪਲੈਨਿੰਗ ਆ ਉਹ ਤਾਂ ਹੀ ਸਫਲਾ ਹੋਣੀ ਹੈ ਜੇ ਅਸੀਂ ਸਾਰੇ ਜਣੇ ਇਹਨਾਂ ਦੀ ਸਪੋਰਟ ਕਰਾਂਗੇ ਹਾਂਜੀ ਆਪਾਂ ਗੱਲ ਕਰ ਰਹੇ ਸੀਗੇ ਕਿਉਂਕਿ ਕੁਛ ਕੋਲਾਂ ਡਰੋਪ ਹੋ ਗਈਆਂ ਨੇ ਜਿਨ੍ਹਾਂ ਦੀ ਮੈਂ ਕੋਲ ਨਹੀਂ ਲੈ ਸਕਿਆ ਮੈਂ ਉਹਨਾਂ ਤੋਂ ਵੀ ਮਾਫੀ ਚਾਹੁੰਦਾ ਵੀ ਸਾਡੇ ਸਟੂਡੀਓ 'ਚ ਵੀਰ ਪ੍ਰਭਦੀਪ ਸਿੰਘ ਵੀ ਹਾਜ਼ਰ ਨੇ ਜਿਨ੍ਹਾਂ ਨੇ 2001 ਦੇ ਵਿੱਚ ਅੰਮ੍ਰਿਤਸਰ ਦੀ ਇੱਕ ਬਾਡੀ ਬਿਲਡਿੰਗ ਦੇ ਵਿੱਚ ਆਪਣਾ ਆਪਣੇ ਵੇਟ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀਗਾ ਅਤੇ ਉਹ ਵੀ ਸਪੋਰਟਸ ਦੇ ਬਹੁਤ ਪ੍ਰੇਮੀ ਨੇ ਅਤੇ ਉਹਨਾਂ ਨੇ ਬੜਾ ਨੇੜਿਓਂ ਇਸ ਗੇਮ ਨੂੰ ਵੇਖਿਆ ਅਤੇ ਇਸ ਗੇਮ ਨੂੰ ਆਪਣੇ ਹੰਡੀ ਖਿਡਾਇਆ ਉਹ ਸਾਡੇ ਨਾਲ ਅੱਜ ਮੌਜੂਦ ਨੇ ਸਾਡੇ ਸਟੂਡੀਓ ਦੇ ਵਿੱਚ ਅਤੇ ਅੱਜ ਜੋ ਵੀਰ ਜੀ ਗੱਲਬਾਤ ਹੋ ਰਹੀ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀਰ ਅਮਨਦੀਪ ਸਿੰਘ ਜੀ ਸਾਡੇ ਨਾਲ ਜੁੜੇ ਨੇ ਅਤੇ ਆਪਣੇ ਕਾਲਰ ਵੀ ਜਿਹੜੇ ਆ ਗੱਲਬਾਤ ਕਰਦੇ ਪਏ ਕੁਛ ਮੈਸੇਜ ਵੀ ਆਉਂਦੇ ਪਏ ਆ ਮੈਂ ਉਹਨਾਂ ਦਾ ਵੀ ਨਾਂ ਲੈ ਲਵਾਂਗਾ ਅਤੇ ਅੱਜ ਦੀ ਗੱਲਬਾਤ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੋਂ ਤੱਕ ਅਸੀਂ ਸਪੋਰਟਸ ਦੀ ਗੱਲ ਕਰਦੇ ਹਾਂ ਜੀ ਅਤੇ ਜਦੋਂ ਅਸੀਂ ਸਿੱਖ ਨਜ਼ਰੀਏ ਨਾਲ ਦੇਖਦੇ ਹਾਂ ਜੀ ਜਦੋਂ ਅਸੀਂ ਸਿੱਖੀ ਦੇ ਫਲਸਫੇ ਨੂੰ ਵੇਖਦੇ ਹਾਂ ਜੀ ਅਤੇ ਜਿਹੜਾ ਸਪੋਰਟਸ ਹੈ ਜੀ ਇਹਨੂੰ ਬੜਾ ਪ੍ਰਮੋਟ ਕੀਤਾ ਗਿਆ ਹਾਂਜੀ ਜਿਹੜਾ ਸਰੀਰਕ ਸੱਭਿਆਚਾਰ ਹੈ ਨਾ ਸਿੱਖ ਦਾ ਸਿੱਖ ਤਾਂ ਚਲੋ ਗੁਰੂ ਨਾਨਕ ਪਾਤਸ਼ਾਹ ਦੀ ਆਮਦ ਦੇ ਨਾਲ ਜਿਹੜਾ ਸਿੱਖੀ ਦਾ ਧਰਮ ਦਾ ਜਿਹੜਾ ਵਾ ਇਹ ਵਿਕਾਸ ਹੋਣਾ ਸ਼ੁਰੂ ਹੁੰਦਾ ਹੈ ਪਰ
ਜਿਹੜਾ ਸਰੀਰਕ ਸੱਭਿਆਚਾਰ ਹੈ ਹਰ ਕੌਮ ਵਾਸਤੇ ਜ਼ਰੂਰੀ ਹੈ ਜੀ। ਜਿਹੜੀਆਂ ਕੌਮਾਂ ਰਾਜ ਕਰਦੀਆਂ ਨੇ ਉਹ ਆਪਣੇ ਸਰੀਰਕ ਸੱਭਿਆਚਾਰ ਦੇ ਸਿਰ 'ਤੇ ਰਾਜ ਕਰਦੀਆਂ ਨੇ, ਅਤੇ ਜਿਹੜੀਆਂ ਆਪਣੇ ਆਪ ਨੂੰ ਡੋਮੀਨੇਸ਼ਨ ਤੋਂ ਬਚਾਉਂਦੀਆਂ ਨੇ, ਜੇ ਉਹ ਸਰੀਰਕ ਤੌਰ 'ਤੇ ਤਕੜੇ ਨੇ ਤਾਂ ਉਹ ਡੋਮੀਨੇਸ਼ਨ ਤੋਂ ਬਚ ਸਕਦੇ ਨੇ ਜੀ। ਆਪਣੇ ਨਾਲ ਵੀਰ ਜੀ ਇੱਕ ਕੋਲਰ ਜੁੜ ਗਏ ਨੇ, ਆਪਾਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਉਸ ਤੋਂ ਬਾਅਦ ਇਸ ਲੜੀ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ। ਹਾਂਜੀ ਹੈਲੋ, ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਕੌਣ ਤੇ ਕਿੱਥੋਂ? ਦਾਸ ਤਰਸੇਮ ਸਿੰਘ ਜਰਨ ਤੋਂ ਬੋਲ ਰਿਹਾ ਜੀ। ਹਾਂਜੀ ਸਰਦਾਰ ਤਰਸੇਮ ਸਿੰਘ ਜੀ, ਅੱਜ ਦਾ ਬਹੁਤ ਬਹੁਤ ਸਵਾਗਤ ਹੈ ਰੇਡੀਓ ਸਿਗਨਲ ਤੇ। ਹਾਂਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਪਹਿਲਾਂ ਤਾਂ ਭਾਈ ਅਮਨਦੀਪ ਸਿੰਘ ਉਹਨਾਂ ਨੂੰ ਤੁਸੀਂ ਲਿਆਂਦਾ ਤੇ ਸਾਰਿਆਂ ਦੇ ਰੂਬਰੂ ਕਰਾਇਆ ਜੀ, ਧੰਨਵਾਦ ਸਿੰਘ ਨਾਦ ਰੇਡੀਓ ਦਾ ਜੀ। ਬਾਕੀ ਸਾਡੀਆਂ ਦੁਆਵਾਂ ਅਰਦਾਸਾਂ ਸਿੰਘ ਦੇ ਨਾਲ ਆ ਜੀ, ਤੇ ਮੇਰੇ ਵੀਰ ਕਹਿ ਕੇ ਗਏ ਵੀ ਆਪਾਂ ਨੂੰ ਫੋਨ ਕਰਨਾ ਚਾਹੀਦਾ, ਅਸੀਂ ਰੇਡੀਓ ਸਾਰੇ ਸੁਣ ਰਹੇ ਹਾਂ ਤੇ ਵਧੀਆ ਸੁਝਾਅ ਉਹਨਾਂ ਦਾ, ਪਰ ਸਿੰਘ ਕਦੇ ਵੀ ਕਹਿੰਦੇ ਹੁੰਦੇ ਆ ਉਹਨਾਂ ਦੇ ਮਹਤਾਬ ਸਿੰਘ ਨੇ ਇੱਥੋਂ ਜੀਰੋ ਪੈਨਲ ਤੋਂ ਲੈ ਕੇ ਔਰ ਇਹਦੇ ਮੁਕਾਮ ਤੇ ਪਹੁੰਚੇ ਆ ਜੀ, ਤੇ ਉਹਨਾਂ ਦਾ ਬਹੁਤ ਵੱਡਾ ਉਤਸ਼ਾਹ ਤੇ ਉਹਨਾਂ ਦੀ ਏਡੀ ਵੱਡੀ ਦਲੇਰੀ, ਤੇ ਇਹੋ ਜਿਹੀ ਦਲੇਰੀ ਦੇ ਮੂਹਰੇ ਸਿਰ ਝੁਕਦਾ ਜਿਹਨ ਸਿੱਖੀ ਦੀ ਖਾਤਰ ਆਪਣਾ ਜੀਵਨ ਆਪਣੀ ਸਿੱਖੀ ਨੂੰ ਉਭਾਰਨ ਵਾਸਤੇ ਔਰ ਉਹ ਸਿੱਖੀ ਕਲਗੀਧਰ ਪਾਤਸ਼ਾਹ ਦੀ ਗੁਰਸਿੱਖੀ ਨੂੰ ਚੜ੍ਹਦੀ ਕਲਾ ਚ ਰੱਖਣ ਵਾਸਤੇ ਆਪਣਾ ਜੀਵਨ ਜਿਹੜਾ ਇਸ ਵੇਲੇ ਲਾ ਰਹੇ ਆ, ਤੇ ਮੈਂ ਤਾਂ ਬਹੁਤ ਬਹੁਤ ਧੰਨਵਾਦ ਦੇ ਯੋਗ ਆ, ਤੁਸੀਂ ਵੀ ਭਾਈ ਅਮਨਦੀਪ ਸਿੰਘ ਜੀ ਵੀ ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੀਰ ਤਰਸੇਮ ਸਿੰਘ ਜੀ, ਜਿਹੜੇ ਜਰਮਨ ਤੋਂ ਵੀਰ ਅਮਨਦੀਪ ਸਿੰਘ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਮੈਸੇਜ ਦੇ ਕੇ ਗਏ ਨੇ ਤੇ ਉਹਨਾਂ ਨੂੰ ਸਾਥ ਦਾ ਹੰਗਾਰਾ ਦੇ ਕੇ ਗਏ ਨੇ। ਹਾਂਜੀ ਵੀਰ ਪ੍ਰਭਦੀਪ ਸਿੰਘ ਜੀ, ਸੋ ਗੱਲ ਆਪਾਂ ਕਰ ਰਹੇ ਸੀ ਵੀ ਸਰੀਰਕ ਸੱਭਿਆਚਾਰ ਡਿਵੈਲਪ ਕਰਨ ਤੋਂ ਬਿਨਾਂ ਜੀ ਕੌਮਾਂ ਸਥਾਈ ਨਹੀਂ ਰਹਿ ਸਕਦੀਆਂ ਜੀ। ਫਿਰ ਜਦੋਂ ਤੁਸੀਂ ਸਰੀਰਕ ਤੌਰ 'ਤੇ ਤਕੜੇ ਹੋ ਜਾਂਦੇ ਜੇ ਜੀ, ਉਸ ਪਾਵਰ ਨੂੰ ਕੰਟਰੋਲ ਕਰਨ ਵਾਸਤੇ ਜੀ ਗੁਰੂ ਸਾਹਿਬ ਸਾਨੂੰ ਬਾਣੀ ਦਿੰਦੇ ਨੇ ਜੀ। ਹੁਣ ਤੁਸੀਂ ਸਰੀਰਕ ਤੌਰ 'ਤੇ ਵੀ ਤਕੜੇ ਜੇ, ਤੁਹਾਡੇ ਕੋਲ ਬਾਣੀ ਦਾ ਪ੍ਰਭਾਵ ਵੀ ਤੁਹਾਡੇ ਵਿਚਾਰਾਂ 'ਚੋਂ ਝਲਕਦਾ ਹੈ ਜੀ, ਅਤੇ ਸਮਝ ਲਓ ਵੀ ਸੋਨੇ 'ਤੇ ਸੁਹਾਗਾ ਹੈ। ਫਿਰ ਤੁਹਾਡੇ ਉਸ ਜਿਹੜਾ ਤਕੜਾ ਸਰੀਰ ਹੈ ਜੀ ਜਾਂ ਜਿਹੜੀ ਤੁਹਾਡੀ ਸਟਰੈਂਥ ਹੈ ਉਹਦੇ ਤੋਂ ਜ਼ੁਲਮ ਨਹੀਂ ਹੋਏਗਾ ਜੀ। ਜ਼ੁਲਮ ਹਮੇਸ਼ਾ ਉੱਥੇ ਹੁੰਦੇ ਨੇ ਜਿੱਥੇ ਸਰੀਰਕ ਡਿਵੈਲਪਮੈਂਟ ਸਰੀਰਕ ਸੱਭਿਆਚਾਰ 'ਤੇ ਵਿਕਸਿਤ ਹੋ ਗਏ ਨੇ, ਲੇਕਿਨ ਮਾਨਸਿਕ ਤੌਰ 'ਤੇ ਜਿਹੜੇ ਨੇ ਅਜੇ ਉਹ ਬਹੁਤ ਦੂਰ ਖੜ੍ਹੇ ਨੇ ਜੀ। ਸੋ ਮੈਂ ਜੋ ਅੱਜ ਆਪਣੇ ਵੀਰ ਅਮਨਦੀਪ ਸਿੰਘ ਦੀਆਂ ਗੱਲਾਂ ਦੇ ਵਿੱਚੋਂ ਜੋ ਮੈਨੂੰ ਝਲਕ ਮਹਿਸੂਸ ਹੋਈ ਹੈ ਜੀ, ਕਿਉਂਕਿ ਸਪੋਰਟਸ ਦੇ ਵਿੱਚ ਬਹੁਤੇ ਜਿਹੜੇ ਸਾਡੇ ਵੀਰ ਨੇ ਜਦੋਂ ਸਪੋਰਟਸ ਚੰਗੇ ਸਪੋਰਟਸਮੈਨ ਬਣ ਜਾਂਦੇ ਨੇ, ਭਾਵੇਂ ਉਹ ਕਬੱਡੀ ਦੀ ਸਪੋਰਟਸ ਹੈ ਭਾਵੇਂ ਉਹ ਬਾਡੀ ਬਿਲਡਿੰਗ ਹੈ ਜੀ, ਬਾਡੀ ਬਿਲਡਿੰਗ ਦਾ ਖੁਦ ਅਰਦਾਸ ਦਾ ਤਜਰਬਾ, ਭਾਵੇਂ ਉਹ ਕੋਈ ਵੀ ਸਪੋਰਟਸ ਹੈ, ਚੰਗਾ ਜਿਹੜਾ ਸਪੋਰਟਸਮੈਨ ਹੈ ਨਾ ਉਹ ਇੱਕ ਬਹੁਤ ਵਹਿਮੀ ਜਿਹੜਾ ਵਾ ਤੁਸੀਂ ਉਹਨੂੰ ਪਾਓਗੇ ਜੀ। ਤੁਸੀਂ ਜੇ ਬਾਡੀ ਬਿਲਡਿੰਗ ਦੀ ਗੱਲ ਕਰਦੇ ਜੇ ਤਾਂ ਆਪਣਾ ਜਿੰਮਾਂ ਦੇ ਵਿੱਚ ਸਭ ਤੋਂ ਪਹਿਲਾਂ ਜਾ ਕੇ ਮੱਥਾ ਹਨੂੰਮਾਨ ਦੇ ਪੈਰਾਂ ਨੂੰ ਟੇਕਦੇ ਨੇ ਅਤੇ ਬਾਅਦ ਵਿੱਚ ਜਾ ਕੇ ਬੈਂਚ ਪ੍ਰੈਸ ਦੇ ਬੈਂਚ ਦੇ ਉੱਤੇ ਲੰਮੇ ਪੈਂਦੇ। ਬਿਲਕੁਲ, ਉਹਦਾ ਕਾਰਨ ਇਹ ਹੈਗਾ ਏ ਵੀ ਉਹ ਸਰੀਰਕ ਸੱਭਿਆਚਾਰ 'ਤੇ ਡਿਵੈਲਪ ਕਰ ਗਏ ਨੇ ਜੀ, ਲੇਕਿਨ ਮਾਨਸਿਕ ਤੌਰ 'ਤੇ ਅਜੇ ਵੀ ਉੱਥੇ ਖੜ੍ਹੇ ਨੇ ਜੀ। ਸੋ ਸਾਨੂੰ ਇਹ ਨਹੀਂ ਦੀਦਾ ਵੀ ਇੱਧਰ ਜੱਸਾ ਸਿੰਘ ਆਹਲੂਵਾਲੀਆ ਜੀ, ਇੱਥੇ ਬਾਬਾ ਦੀਪ ਸਿੰਘ ਵਰਗੇ ਜਿਹੜੇ 18 ਸੇਰ ਦਾ ਖੰਡਾ ਜਿਹੜਾ ਘੁਮਾਉਂਦੇ ਨੇ ਸਾਨੂੰ ਹਨੂੰਮਾਨ ਦੀਦਾ ਜੀ ਜੀ। ਸੋ ਕਹਿਣ ਤੋਂ ਭਾਵ ਇਹ ਹੈਗਾ ਏ ਵੀ ਇਹਨਾਂ ਨੇ ਦੋਵੇਂ ਪੱਖ ਜਿਹੜੇ ਨੇ ਉਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਜੀ। ਮੈਂ ਜਿੰਨੇ ਸਰੋਤੇ ਸੁਣਦੇ ਨੇ ਮੈਂ ਉਹਨਾਂ ਨੂੰ ਬੇਨਤੀ ਨਹੀਂ ਕਰਦਾ, ਮੈਂ ਉਹਨਾਂ ਨੂੰ ਕਹਿੰਦਾ ਵੀ ਆਪਣੇ ਫਰਜ਼ ਪਛਾਣੋ ਜੀ, ਵੀ ਜਿਹੜਾ ਇਹ ਵੀਰ ਸਾਡਾ ਏ ਇਹ ਕਿਸੇ ਡੇਰੇ ਵਾਲਾ ਦੀ ਮਦਦ ਨਾ ਕਰੇ ਜੀ, ਕੋਈ ਡੇਰੇ ਵਾਲਾ ਗਾਂ ਆਣ ਕੇ ਜਿਵੇਂ ਕਿ ਉਹ ਲੋਕਲ ਉੱਥੋਂ ਦੇ ਜਿਹੜੇ ਆਪਣਾ ਸਾਧ ਨੇ ਜੀ ਉਹ ਕੋਈ ਆਣ ਕੇ ਇਹਨਾਂ ਦੀ ਮਦਦ ਕਰੇ, ਇਹ ਬੜੀ ਜਿਹੜੀ ਹੈ ਸਾਨੂੰ ਸਾਡੇ ਵਾਸਤੇ ਬੜੀ ਨਮੋਸ਼ੀ ਹੈ ਜੀ। ਵੇਖੋ ਟਾਈਗਰ ਜਥੇ ਵੱਲੋਂ ਜੀ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਵੱਲੋਂ ਕਰਦਾ ਜੀ। ਟਾਈਗਰ ਜਥਾ ਜਿਹੜਾ ਵਾ ਆਪਣੇ ਵੱਲੋਂ, ਹਾਲਾਂਕਿ ਤੁਹਾਨੂੰ ਪਤਾ ਹੈ ਵੀ ਇਹ ਅਸੀਂ ਕੋਈ ਜਿਹੜਾ ਵਾ ਕਿਤੇ ਦਸਵੰਦ ਇਕੱਠਾ ਨਹੀਂ ਕਰਦੇ, ਨਾ ਹੀ ਸਾਡਾ ਇਹ ਮਾਇੰਡ ਦਾ ਸਾਡੇ ਦਾ ਪ੍ਰਯੋਜਨ ਹੈ ਜੀ। ਆ ਜੋ ਵੀ ਰੇਡੀਓ ਚੱਲਦਾ ਹੈ ਇਹ ਵੀ ਜੋ ਵੀਰ ਸਾਡੇ ਮੈਂਬਰ ਨੇ ਸਿੰਘ ਨਾਦ ਰੇਡੀਓ ਦੇ ਜਾਂ ਜਦੋਂ ਸ਼ੁਰੂ ਕੀਤਾ ਇਸੇ ਲੈਵਲ 'ਤੇ ਸ਼ੁਰੂ ਕੀਤਾ ਵੀ ਆਪ ਹੀ ਚਲਾਉਣਾ ਜੀ। ਹਾਂ ਅੱਜ ਕਈ ਵੀਰ ਜਿਹੜੇ ਨੇ ਮੈਂਬਰਸ਼ਿਪ ਲੈ ਰਹੇ ਨੇ ਉਹਨਾਂ ਦਾ ਹੀ ਜਿਹੜਾ ਵਾ ਧੰਨਵਾਦ ਕਰਦੇ ਹਾਂ। ਬਿਲਕੁਲ, ਅੱਜ ਇਹ ਵੀਰ ਨੇ ਜੇ ਜਾਣਾ ਨਾ ਹਾਂਗਕਾਂਗ ਜੇ ਉੱਥੇ 300,000 ਦੀ ਲੋੜ ਹੈ ਅਤੇ ਇਹਨੂੰ 50 ਵੱਧ ਦੇ ਕੇ ਤੋਰਨਾ ਆਪਾਂ ਸਾਰਿਆਂ ਨੇ, ਇਹ ਗੱਲ ਯਾਦ ਰੱਖਣੀ ਹੈ। ਸਭ ਤੋਂ ਪਹਿਲਾਂ ਜਿਹੜਾ ਵਾ 1,00,000 ਰੁਪਈਆ ਵਾ ਉਹ ਟਾਈਗਰ ਜਥਾ ਦੇਵੇਗਾ, ਉਸ ਤੋਂ ਬਾਅਦ ਅਸੀਂ ਅਗਲੀ ਗੱਲ ਕਰਦੇ ਹਾਂ ਵੀ ਜਿੰਨੇ ਵੀ ਵੀਰ ਹੋਰ ਸੁਣ ਰਹੇ ਨੇ
ਬੇਸ਼ੱਕ ਭਾਵੇਂ ਉਹ ਸਾਡੇ ਨਾਲ ਕੰਟੈਕਟ ਕਰ ਲੈਣ ਜਾਂ ਜੇ ਸਿੱਧਾ ਵੀਰ ਨਾਲ ਕੰਟੈਕਟ ਕਰ ਲੈਣ ਤਾਂ ਵੱਖਰੀ ਗੱਲ ਹੈ। ਅਤੇ ਉਹ ਮੈਂ ਵੀਰ ਨੂੰ ਵੀ ਬੇਨਤੀ ਕਰਦਾ ਵੀ ਉਹ ਸਾਡੀ ਟੱਚ ਦੇ ਵਿੱਚ ਰਹੇ ਅਤੇ ਸਾਨੂੰ ਦੱਸਦਾ ਜਾਵੇ ਵੀ ਜਿਹਨੇ ਕੰਟੈਕਟ ਕੀਤਾ ਸੌਂਕ ਸਾਨੂੰ ਵੀ ਪਤਾ ਹੋਵੇ ਇਸ ਜੇ ਆਪਾਂ ਇਸ ਪੈਨਲ ਦੇ ਉੱਤੋਂ ਜਿਹੜਾ ਵਾ ਇਹ ਅੱਜ ਕਾਰਜ ਸ਼ੁਰੂ ਕਰਨ ਲੱਗੇ ਤਾਂ ਸਾਨੂੰ ਪਤਾ ਹੋਵੇ ਵੀ ਆਪਾਂ ਕਿੱਥੇ ਖੜ ਗਏ ਹਾਂ ਅਤੇ ਆਪਾਂ ਨੂੰ ਕਿੰਨੀ ਕੁ ਚੀਜ਼ ਦੀ ਗਾਂਹ ਲੋੜ ਹੈ ਜੀ। ਸੋ ਸਭ ਤੋਂ ਪਹਿਲਾਂ ਜਿਹੜਾ 1,00,000 ਰੁਪਈਆ ਹੈ ਹਾਂਜੀ ਉਹ ਟਾਈਗਰ ਜਥਾ ਜਿਹੜਾ ਵਾ ਆਪਣੇ ਕੋਲੋਂ ਦਏਗਾ ਜੀ। ਉਸ ਤੋਂ ਬਾਅਦ ਮੈਂ ਜਿੰਨੇ ਵੀਰ ਦੂਜੇ ਸੁਣਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ ਵੀ ਹੱਲਾਸ਼ੇਰੀ ਜਿਹੜੀ ਇਹਨਾਂ ਬਹੁਤ ਹੋ ਗਈ ਹੈ ਹਾਂਜੀ ਉਹਨੂੰ ਹੱਲਾਸ਼ੇ ਜਿਹੜਾ ਵੀਰ ਉਹ ਦਿਆ ਨਾ ਆਪਣੇ ਥੋੜੇ ਖਾਣ ਡਿਆ ਛਾਤੀ 'ਤੇ ਉਹਨੂੰ ਹੱਲਾਸ਼ੇਰੀ ਦੀ ਲੋੜ ਨਹੀਂ ਹੋਣ ਜੀ। ਬਿਲਕੁਲ ਬਿਲਕੁਲ ਉਹ ਹੱਲਾਸ਼ੇਰੀ ਤੋਂ ਬਿਨਾਂ ਹੀ ਥੋੜੇ ਖਾਈ ਆਉਂਦਾ ਕੋਈ ਗੱਲ ਨਹੀਂ ਜੀ। ਹੱਲਾਸ਼ੇਰੀ ਜਿਹੜੀ ਉਹਦੇ ਆਸ 'ਤੇ ਉਹ ਬਾਣੀ ਸਵੇਰੇ ਨਿਤਨੇਮ ਕਰਦਾ ਹੋਏਗਾ ਜੀ ਪੜਦਾ ਹੈ। ਸੋ ਇਸ ਕਰਕੇ ਹੁਣ ਹੱਲਾਸ਼ੇਰੀ ਘੱਟ ਦਈਏ ਹੁਣ ਜਿਹੜਾ ਉਹਦਾ ਕੰਮ ਜਿਸ ਕੰਮ ਵਾਸਤੇ ਜਾਣਾ ਜੀ ਸਭ ਤੋਂ ਪਹਿਲਾਂ ਜਿਹੜਾ ਉਹ ਕੰਮ ਆਪਾਂ ਕਰੀਏ ਵੀ ਉਹ ਹੋਂਗਕੋਂਗ ਜਾ ਕੇ ਜਿਹੜੀ ਉਹ ਸਪੈਸ਼ਲ ਫਾਈਟ ਹੈ ਜਿਹੜੀ ਉਸ ਆਪਣੇ ਵੀਰ ਨੇ ਕਰਨੀ ਹੈ ਉਹਦੀ ਟ੍ਰੇਨਿੰਗ ਲੈ ਕੇ ਜੀ ਸਪੈਸ਼ਲ ਫਾਈਟ ਦੀ ਟ੍ਰੇਨਿੰਗ ਲੈ ਕੇ ਅਤੇ ਉਹ ਜਿਹੜੀ ਫਾਈਟ ਹੈ ਉਹਦਾ ਪ੍ਰਦਰਸ਼ਨ ਕਰੇ ਸਿੱਖੀ ਦੇ ਰੂਪ ਦੇ ਵਿੱਚ ਜੀ। ਨਹੀਂ ਤਾਂ ਉਹਨੇ ਦੱਸ ਦਿੱਤਾ ਹੈ ਵੀ ਕਾਂਗਰਸ ਵੀ ਚਾਹੁੰਦੀ ਹੈ ਵੀ ਆ ਜਾ ਜੀ ਅਤੇ ਬੀਜੇਪੀ ਵੀ ਚਾਹੁੰਦੀ ਵੀ ਆ ਜਾ ਜੀ ਜਿਹੜੇ ਬਾਬੇ ਦਾ ਨਹੀਂ ਮੇਰੇ ਵੀਰ ਨੇ ਨਾਂ ਲਿਆ ਉਸ ਇਲਾਕੇ ਦਾ ਪਿਓਏ ਦੇ ਇਲਾਕੇ ਦਾ ਮਾਨ ਸਿੰਘ ਸਾਧ ਮਾਨ ਸਿੰਘ ਪਿਓਏ ਵਾਲਾ ਜਿਹੜਾ ਹਾਂਜੀ ਹਾਂਜੀ ਮਾਨ ਸਿੰਘ ਜੀ ਜੀ ਉਹਨਾਂ ਦੇ ਚੇਲਿਆਂ ਦਾ ਫੋਨ ਆ ਚੁੱਕਿਆ ਉਹਨਾਂ ਦੇ ਚੇਲਿਆਂ ਦਾ ਫੋਨ ਆ ਚੁੱਕਿਆ ਕਹਿੰਦੇ ਵੀ ਚੱਕੋ 20,00,000 ਮਤਲਬ ਕਿ ਉਹ ਮੇਨ ਉਹਨਾਂ ਦੇ ਫਰੈਂਡ ਹੈਗੇ ਨੇ ਉਹ ਕਹਿੰਦੇ ਬਾਬਾ ਮਾਨ ਸਿੰਘ ਤੈਨੂੰ ਸਪੋਰਟ ਲਾ ਦਾ ਕੋਈ ਟੈਨਸ਼ਨ ਨਹੀਂ ਹੈ ਕੋਈ ਟਾਈਮ ਕਿਸਮ ਦੀ ਗੱਲ ਨਹੀਂ ਹੈ ਤੇਰਾ ਸ਼ੋਅ ਵੀ ਕਰਾ ਦਾਂਗਾ ਮੇਰਾ ਸ਼ੋਅ ਇੱਧਰ ਮਾਂਡੀ ਵਾਲੇ ਬਾਬੇ ਕੋਲ ਮੈਂ ਜਾਵਾਂ ਤਾਂ ਉੱਥੋਂ ਹੀ ਮਿਲ ਜਾਣੀ ਸਪੋਰਟ। ਸੋ ਮੈਂ ਮੈਂ ਕਿਸੇ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ ਕਿਸੇ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ ਕਿਉਂਕਿ ਮੈਂ ਇੱਕ ਸਿੱਖ ਹਾਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਕੋਲ ਸਪੋਰਟ ਨਹੀਂ ਲੈਣੀ ਸਰ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਮਾਨ ਸਿੰਘ ਜਿਹੜਾ ਵਾ ਤੁਹਾਨੂੰ ਪਤਾ ਵੀ ਉਹ ਐਸ ਰੇਪਿਸਟ ਜਿਹੜਾ ਵਾ ਇੱਕ ਸੋ ਕਾਲਡ ਜਿਹਨੇ ਸੰਤ ਦੀ ਡਿਗਰੀ ਨੂੰ ਸੰਤ ਸ਼ਬਦ ਨੂੰ ਬਦਨਾਮ ਕੀਤਾ ਆਪਣੇ ਨਾਲ ਲਾ ਕੇ ਇੱਕ ਰੇਪਿਸਟ ਹੈਗਾ ਹੈ ਜੀ। ਉਹਦੇ ਕੇਸ ਜਿਹੜੇ ਆ ਆਪਣੇ ਕਰਨਲ ਸਾਹਿਬ ਆਪਾਂ ਉਹਦੇ ਨਾਲ ਸਨ ਕਰਨਲ ਹਾਂਜੀ ਕਰਨਲ ਜੀ ਐਸ ਸੰਧੂ ਆਪਣੇ ਨਾਲ ਸਨ ਉਹਨਾਂ ਨੇ ਖੁੱਲ੍ਹ ਕੇ ਦੱਸੀ ਸਾਰੀ ਗੱਲ ਨਾਲੇ ਆਪਾਂ ਇਸ ਕੰਮ ਕੇਸ 'ਤੇ ਖੁਦ ਕੰਮ ਕੀਤਾ ਹੈ ਬਿਲਕੁਲ ਬਿਲਕੁਲ ਇੱਥੇ ਆਪਾਂ ਇਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਫੋਟੋਆਂ ਸਪਾਈ ਕੈਮਰੇ ਲਈਆਂ ਉਹਨਾਂ ਨੂੰ ਐਕਸਪੋਜ਼ ਕੀਤਾ ਹੈ ਜੀ ਅਤੇ ਮਾਨ ਸਿੰਘ ਦੇ ਢਿੱਡ 'ਚ ਤਾਂ ਲੱਤ ਮਰਾਉਣੀ ਆਪਾਂ ਅਮਨਦੀਪ ਸਿੰਘ ਤੋਂ ਅਤੇ ਜੇ ਆਪਾਂ ਅਮਨਦੀਪ ਸਿੰਘ ਨੂੰ ਉੱਥੇ ਤੋਰਤਾ ਵੀ ਜਾ ਉੱਥੋਂ ਲੈ ਲਾ ਸਪੋਰਟ ਜਾ ਕੇ ਤਾਂ ਫਿਰ ਸਾਡੀ ਸਿੱਖੀ ਕਿੱਥੇ ਖੜੀ ਹੈ ਬਿਲਕੁਲ ਬਿਲਕੁਲ। ਸੋ ਇਸ ਕਰਕੇ ਬਹੁਤੇ ਹੁਣ ਹੱਲਾਸ਼ੇਰੀਆਂ ਵਾਲੇ ਜਿਹੜੇ ਫੋਨ ਘੱਟ ਕਰੋ ਵੀਰ ਜੀ ਮੈਂ ਇਹ ਵੀ ਥੋੜ੍ਹਾ ਤੁਹਾਨੂੰ ਕਹਿਣਾ ਚਾਹੁੰਦਾ ਥੋੜ੍ਹੀ ਜਿਹੀ ਗੱਲ ਹੈ ਮੇਰੀ ਹਾਂਜੀ ਕਿ ਜੇ ਤੁਸੀਂ ਮੈਨੂੰ ਸਪੋਰਟ ਦੇ ਰਹੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਮੈਂ ਚਾਹੁੰਦਾ ਕਿ ਇੱਕ ਸਿੱਖ ਵੱਲੋਂ ਵੀ ਮੈਨੂੰ ਸਪੋਰਟ ਮਿਲੇ ਮੇਰੀ ਹੋਰ ਪਾਵਰ ਫੜੇ ਜੀ ਇੱਕ ਸਿੱਖ ਵੱਲੋਂ ਦੇਖੋ ਮੇਰੇ ਤੇ ਮੈਂ ਇੱਕ ਹੋਰ ਧੰਨਵਾਦ ਤੁਹਾਡਾ ਇੱਕ ਹੋਰ ਮੈਂ ਚੀਜ਼ ਕਹਿੰਦਾ ਜੇ ਮੈਨੂੰ ਕਿੱਥੋਂ ਸਪੋਰਟ ਮਿਲਦੀ ਹੈ ਇਸ ਫਾਈਟ ਵਿੱਚ ਮੈਂ ਸਾਲ ਤੱਕ ਮਿਹਨਤ ਕਰਕੇ ਮੈਂ ਬਹੁਤ ਵੱਡਾ ਚੈਂਪੀਅਨ ਬਣ ਜਾਂਗਾ ਮੈਨੂੰ ਵਾਹਿਗੁਰੂ ਤੇ ਵਿਸ਼ਵਾਸ ਹੈ ਤਾਂ ਮੈਂ ਗੇਮ ਵਿੱਚ ਜਿਹੜਾ ਪੈਸਾ ਜਿੱਤੂੰਗਾ ਠੀਕ ਹੈ ਜੇ ਮੇਰੇ ਕੋਲ ਤੇ ਉਹ ਮੈਂ ਪੇਮੈਂਟ ਸਾਰੀ ਵਾਪਸ ਸਾਰੀ ਸੰਸਥਾ ਨੂੰ ਜਿਹਨਾਂ ਜਿਹਨਾਂ ਕੋਲ ਆ ਰਹੀ ਉਹ ਸਾਰਿਆਂ ਨੂੰ ਆਪਣੇ ਹੱਥ ਨਾਲ ਧੰਨਵਾਦ ਕਰਕੇ ਫੜਾਊਂਗਾ ਬਾਬਿਆਂ ਨੂੰ ਗੱਡੀਆਂ ਲੈ ਕੇ ਦੇ ਦਿੱਤੀਆਂ ਨੇ ਆਡੀ ਗੱਡੀਆਂ 'ਚ ਤੁਰੇ ਤੁਰੇ ਫਿਰਦੇ ਨੇ ਜਿਹਨਾਂ ਤੋਂ ਆਪਣੇ ਢਿੱਡ ਨਹੀਂ ਸਾਂਭੇ ਜਾਂਦੇ ਉਹਨਾਂ ਨੂੰ ਆਡੀ ਗੱਡੀਆਂ ਲੈ ਦਿੱਤੀਆਂ ਨੇ ਇਹਨਾਂ ਨੇ ਬਿਲਕੁਲ ਇਹ ਜਿਹੜੀ ਸਾਡੀ ਕੌਮ ਹੈ ਨਾ ਇਹਨਾਂ ਨੇ ਪੈਸੇ ਬੜੇ ਫਜ਼ੂਲ ਖਰਚੇ ਨੇ ਜੋ ਜਿੱਥੇ ਕੰਮ ਤੇ ਲਾਉਣ ਦੀ ਲੋੜ ਹੈ ਨਾ ਉੱਥੇ ਹੀ ਲਾਉਣਾ। ਸੋ ਇਹ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਤੇ ਸੁਝਾਓ ਵੀ ਦਿੰਦਾ ਤੇ ਬੇਨਤੀ ਵੀ ਕਰਦਾ ਮੈਨੂੰ ਕਿਸੇ ਇੱਥੇ ਪਟਿਆਲੇ ਸਾਈਡ ਵੀ ਗੁਰਦੁਆਰਾ ਸੰਸਥਾ ਸੀ ਉਹਨਾਂ ਨੇ ਬੁਲਾਇਆ ਪ੍ਰੋਗਰਾਮ ਤੇ ਤੇ ਉਹਨਾਂ ਦੇ ਕੁਛ ਬੰਦੇ ਸੀ ਉਹਨਾਂ ਦੀ ਮੈਰਿਜ ਸੀ ਮਤਲਬ ਉਹਨਾਂ ਦੇ ਮਾਮੇ ਦੇ ਮੁੰਡੇ ਦੀ ਮੈਰਿਜ ਸੀ ਉਹਨਾਂ ਨੇ ਇੱਕਾ ਸਿੰਘ ਨੂੰ ਬੁਲਾਇਆ ਜੀ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਇੱਕਾ ਸਿੰਘ ਨੂੰ ਬੁਲਾਇਆ ਇੱਕਾ ਸਿੰਘ 40,00,000 ਰੁਪਏ ਲੈ ਗਿਆ ਜੀ ਸਿਰਫ ਇੱਕ ਘੰਟਾ ਗਾਇਆ ਉਹ ਵੀ ਪਿੱਛੋਂ ਬੈਕ ਸਾਈਡ ਤੋਂ ਕਿਸੇ ਨੇ ਸਪੀਕਰ ਤੋਂ ਬੋਲਿਆ ਮਤਲਬ ਬੈਕ ਸਾਈਡ ਮਿਊਜ਼ਿਕ ਤੇ ਉਸ ਤੋਂ 3 ਦਿਨ ਬਾਅਦ ਉਹੀ ਬੰਦਿਆਂ ਨੇ ਗੁਰਦੁਆਰੇ ਫੰਕਸ਼ਨ ਕਰਾਇਆ ਤੇ ਮੈਨੂੰ ਬੁਲਾਇਆ ਮੈਨੂੰ ਉਹਨਾਂ ਨੇ 5,000 ਰੁਪਏ ਦਿੱਤਾ ਮੈਂ ਉਹਨਾਂ ਨੂੰ ਹੈਰਾਨ ਲੈ ਕੇ ਮਤਲਬ ਉਹਨਾਂ ਦੀ ਸੋਚ ਇੰਨੀ ਹੈ ਕਿ ਸਿੱਖ ਜਿਹੜੇ ਨੇ ਆਹ ਸਮਝਦਾਰ ਤੁਹਾਨੂੰ ਪਤਾ ਵੀ ਮਤਲਬ ਜਾਣ ਕੇ ਜਲੀਲ ਕਰਨਾ ਵੀ ਇਹ ਬੰਦੇ ਐਵੇਂ ਨੇ ਵਿਹਲੇ ਨੇ ਹਾਂਜੀ ਬਹੁਤ ਬਹੁਤ ਧੰਨਵਾਦ ਹਾਂਜੀ ਤੇ ਬਾਕੀ ਜਿਸ ਜਿਸ ਵੀਰ ਨੇ ਵੀ ਇਹਦੀ ਖਬਰ ਵੀ ਜਿਹੜੀ ਹੈ ਅਸੀਂ ਅਪਡੇਟ ਕਰ ਦਿਆਂਗੇ ਆਪਣਾ ਪ੍ਰੈਸ ਨੋਟ ਵੀ ਅੱਜ ਰਾਤ ਨੂੰ ਜਾਂ ਕੱਲ੍ਹ ਤੱਕ ਤਿਆਰ ਹੋ ਜਾਏਗਾ ਅਤੇ ਖਾਲਸਾ ਨਿਊਜ਼ ਜਿਹੜੀ ਸਾਡਾ ਨਿਊਜ਼ ਚੈਨਲ ਹੈ ਉੱਥੇ ਵੀ ਆ ਜਾਏਗਾ ਜਿਸ ਜਿਸ ਸੱਜਣ ਨੇ ਸਪੋਰਟ ਇਸ ਵੀਰ ਦੀ ਕਰਨੀ ਹੈ ਉਹ ਜਾਂ ਤਾਂ ਖਾਲਸਾ ਨਿਊਜ਼ ਨੂੰ ਵੀ ਈਮੇਲ ਕਰ ਸਕਦਾ ਵਾ
ਤੇ ਸਿੰਘ ਨਾਲ ਰੇਡੀਓ ਨੂੰ ਈਮੇਲ ਕਰ ਸਕਦਾ ਵਾ। ਤੇ ਆਓ ਸਾਰੇ ਵੀਰ ਜਿਹੜਾ ਵਾ ਹਾਂਗਕਾਂਗ ਦੀ ਫਾਈਟ ਜਿਹੜੀ ਹੈ ਇਹ ਸਾਡੇ ਗੁਰਸਿੱਖਾਂ ਦੇ ਜਿਹੜੇ ਕਿਰਤੀ ਵੀਰ ਨੇ ਦਸਾਂ ਨੌਵਾਂ ਦੀ ਕਿਰਤ ਜਿਹੜੇ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ ਕਿਸੇ ਏਜੰਸੀ ਦੇ ਬੰਦੇ ਦੇ ਰਾਹੀਂ ਨਾ ਮੇਰਾ ਵੀਰ ਉੱਥੇ ਪਹੁੰਚੇ ਇਸ ਜਿਹੜੇ ਆ ਸਾਡੀ ਜਿਹੜੀ ਦਸਵੰਧ ਦੇ ਰੂਪ ਦੇ ਵਿੱਚ ਕਿਉਂਕਿ ਦਸਵੰਧ ਦਾ ਮਤਲਬ ਇਹ ਵੀ ਸਾਡਾ ਉੱਤੇ ਹੱਕ ਨਹੀਂ ਹੈਗਾ। ਜਿਹੜਾ ਦਸਵੰਧ ਦਾ ਮਤਲਬ ਇਹੋ ਹੁੰਦਾ ਵੀ ਸਾਡਾ ਉੱਤੇ ਹੱਕ ਨਹੀਂ, ਜਦੋਂ ਤੁਸੀਂ ਦਿੰਦੇ ਜੇ ਹੱਕ ਮਨਾ ਉਹਦੇ 'ਤੇ ਰੱਖਿਆ ਕਰੋ ਵੀ ਮੈਂ ਦਿੱਤੇ ਨੇ ਹੱਕ, ਤੁਹਾਡਾ ਉਦੋਂ ਖਤਮ ਹੋ ਗਿਆ ਜਦੋਂ ਤੁਸੀਂ ਉਹਨੂੰ ਦਸਵੰਧ ਕਹਿਤਾ। ਸੋ ਇਸ ਵੀਰ ਨੂੰ ਆਪਾਂ ਹਾਂਗਕਾਂਗ ਦੀ ਫਾਈਟ ਜਿਹੜੀ ਹੈ ਲੜਾਈਏ ਤਾਂ ਕਿ ਇਹ ਵੀਰ ਇਸੇ ਸਿੱਖੀ ਸਰੂਪ ਦੇ ਵਿੱਚ ਅੰਮ੍ਰਿਤਧਾਰੀ ਇੱਕ ਸਿੱਖ ਫਾਈਟ ਦੇ ਵਿੱਚ ਜਾ ਕੇ ਜਿਹੜਾ ਵਾ ਸਿੱਖੀ ਦਾ ਨਾਮ ਰੌਸ਼ਨ ਕਰ ਸਕੇ। ਇੰਨੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ। ਮੈਂ ਇੱਥੇ ਖਿਮਾ ਦਾ ਜਾ ਚੁੱਕਾਂ ਅਤੇ ਮੈਂ ਵੀਰ ਆਪਣੇ ਵੀਰ ਨੂੰ ਅਮਨਦੀਪ ਸਿੰਘ ਨੂੰ ਕਿਉਂਕਿ ਮੈਂ ਅੱਗੇ ਦੱਸ ਚੁੱਕਾਂ ਵੀ ਸਪੋਰਟਸ ਬੜੀ ਕਰਨੀ ਔਖੀ ਹੈ, ਜਿਹੜੀ ਸਪੋਰਟਸ ਖਾਸ ਕਰਕੇ ਜਾਂ ਬੋਡੀ ਬਿਲਡਿੰਗ ਹੈ ਭਾਵੇਂ ਸਟਰੈਂਥ ਬਿਲਡਿੰਗ ਹੈ ਭਾਵੇਂ ਆਰਮ ਰੈਸਲਿੰਗ ਹੈ, ਜਿਹੜੀ ਸਪੋਰਟਸ ਸਟਰੈਂਥ ਬਿਲਡਿੰਗ ਦੀ ਮੇਰਾ ਵੀਰ ਕਰ ਰਿਹਾ, ਸਟਰੈਂਥ ਇਹਨੇ ਬਿਲਡ ਕੀਤੀ ਆਪਣੀ, ਇਹਦੀ ਬਹੁਤੀ ਨਹੀਂ ਆ ਅਤੇ ਇੱਕ ਮਹੀਨੇ ਦੀ ਡਾਇਟ 35 to 40,000 ਹੈ, ਬਹੁਤ ਹੀ ਜੇ ਤੁਸੀਂ ਘੱਟ ਤੋਂ ਘੱਟ ਵੀ ਖਾਓ ਤੁਸੀਂ ਤੁਹਾਨੂੰ ਕ੍ਰੇਟਿਨਸ ਜਿਹੜੀ ਵਰਤਣੀ ਪੈਣੀ ਹੈ, ਕ੍ਰੇਟਿਨ ਮੈਂ ਦੱਸਦਿਆਂ ਵੀ ਇਹ ਨਸ਼ਾ ਨਹੀਂ ਹੁੰਦਾ ਕੋਈ ਵੀ, ਪ੍ਰੋਟੀਨਸ ਜਿਹੜੇ ਨੇ ਜੇ ਉਹਦੀ ਵਰਤਣੀ ਪੈਣੀ ਹੈ, ਨਸ਼ਾ ਹੈ ਜਿਹੜੀ ਸਟੀਰਾਇਡ ਦੇ ਰੂਪ ਦੇ ਵਿੱਚ ਮੈਨਾਬੋਲ ਦੀਆਂ ਡੈਕਾ ਡਿਊਰਾ ਬੋਂਦੀਆਂ ਜਿਹੜੀਆਂ ਟੀਕੇ ਲਵਾਉਂਦੇ ਨੇ। ਸੋ ਜਿਹੜੀ ਨੈਚੁਰਲ ਡਾਇਟ ਦੇ ਰੂਪ ਦੇ ਵਿੱਚ ਜਿਹੜੀ ਐਸੈਂਸ ਹੈ ਡਾਇਟ ਦੀ ਜੇ ਇੰਨੀ ਜੇ ਇਹ ਮੇਰਾ ਵੀਰ ਇਹਨੂੰ ਮੇਨਟੇਨ ਕਰੇ ਇਸੇ ਆਪਣੀ ਸਟੇਜ ਨੂੰ ਤਾਂ 35 to 40,000 ਇਹਦੀ ਮਹੀਨੇ ਦੀ ਡਾਇਟ ਹੈ ਜੀ। ਸ਼੍ਰੋਮਣੀ ਕਮੇਟੀ ਦਾ ਤਾਂ ਨਾਮ ਲੈਣ ਲੱਗਿਆ ਸ਼ਰਮ ਆਉਂਦੀ ਹੈ ਵੀ ਜਿਹਨਾਂ ਦਾ 900 crore ਤੋਂ ਵੱਧ ਦਾ ਬਜਟ ਹੈ। ਬਿਲਕੁਲ ਬਿਲਕੁਲ, ਜਿਹਨੇ ਖੇਡਾਂ ਨੂੰ ਪ੍ਰਮੋਟ ਕਰਨਾ ਸੀ ਅੱਜ ਉਹ ਸ਼੍ਰੋਮਣੀ ਕਮੇਟੀ ਉਹਨਾਂ ਦੇ ਜਿਹੜੇ PA ਨੇ ਮੱਕੜ ਸਾਹਿਬ PA ਦਾ ਨੰਬਰ ਦੇ ਦਿੰਦੇ ਨੇ, PA ਬਾਅਦ 'ਚ ਜਿਹੜਾ ਵਾ ਲਾ ਕੇ ਸਾਇਲੈਂਟ 'ਤੇ ਅਤੇ ਬਹੁਤ ਹੀ ਨਹੀਂ ਕਰਦੇ, ਅਤੇ ਉੱਦਾਂ ਏਡੇ ਬੇਵਕੂਫ਼ ਨੇ ਵੀ ਕਿਸੇ ਮੀਡੀਆ 'ਤੇ ਆਉਣਾ ਹੋਵੇ ਅਤੇ ਇਹਨਾਂ ਨੇ ਫੋਨ ਕਰਨ ਨੂੰ ਲਾਏ ਹੁੰਦੇ ਨੇ, ਇਹ ਵੀ ਨਹੀਂ ਪਤਾ ਵੀ ਸਾਹਮਣੇ ਕੈਮਰਾ ਲੱਗਾ, ਅਤੇ ਜਿਹੜਾ ਚੱਜਦਾ ਕੋਈ ਸੱਜਣ ਉਹਦਾ ਫੋਨ ਚੱਕਣੋਂ ਬੰਦ ਕਰ ਦਿੰਦੇ ਨੇ। ਸੋ ਇਸ ਕਰਕੇ ਇਹਨਾਂ ਸ਼੍ਰੋਮਣੀ ਕਮੇਟੀਆਂ ਨੇ ਸਾਡੀ ਕੌਮ ਨੂੰ ਲੁੱਟ ਕੇ ਖਾਧਾ ਹੈ, ਅਸੀਂ ਆਪ ਆਪਣੇ ਲੈਵਲ 'ਤੇ ਆਪਣੇ ਵੀਰਾਂ ਨੂੰ ਜਿਹੜਾ ਵਾ ਬਚਾ ਲਈਏ। ਇੰਨੀ ਮੇਰੀ ਸਾਰੇ ਵੀਰਾਂ ਨੂੰ ਅਪੀਲ ਹੈ ਅਤੇ ਮੈਂ ਫਤਿਹ ਸਾਂਝੀ ਕਰਦਾ ਸਾਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਇਹ ਸਨ ਵੀਰ ਪ੍ਰਭਦੀਪ ਸਿੰਘ ਜੀ ਟਾਈਗਰ ਜਥਾ UK, ਅਤੇ ਮੈਂ ਇੱਕ ਗੱਲ ਕਲੀਅਰ ਕਰਦਿਆਂ ਕਿ ਰੇਡੀਓ ਸਿੰਘਨਾਥ ਤੋਂ ਅੱਜ ਪਹਿਲੀ ਵਾਰ ਇੱਕ ਅਪੀਲ ਕੀਤੀ ਗਈ, ਜਿਹੜੀ ਅਪੀਲ ਇੱਕ ਗੁਰਸਿੱਖ ਵੀਰ ਦੇ ਜਿਹੜੇ ਕਾਰਨਾਮੇ ਆ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਉਹਦੇ ਲਈ ਕੀਤੀ ਗਈ ਹੈ। ਅਤੇ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਟਾਈਗਰ ਜਥੇ ਵੱਲੋਂ ਮੈਨੂੰ ਕਹਿਣ ਲੱਗਿਆ ਮਾਣ ਫੀਲ ਹੁੰਦਾ ਹੈ ਆਪਣੇ ਆਪ 'ਤੇ ਬਈ ਅਸੀਂ ਆਪਣੀ ਦਸਾਂ ਨਵਾਂ ਦੀ ਕਿਰਤ ਕਮਾਈ ਦੇ ਵਿੱਚੋਂ 1,00,000 ਰੁਪਈਆ ਅਨਾਊਂਸ ਕੀਤਾ ਹੈ। ਅਤੇ ਮੈਨੂੰ ਆਸ ਹੈ ਕਿ ਸਾਡੇ ਉਹ ਵੀਰ ਜਿਹੜੇ ਦਸਾਂ ਨਵਾਂ ਦੀ ਕਿਰਤ ਕਮਾਈ ਕਰਦੇ ਨੇ ਅਤੇ ਸਿੱਖੀ ਨੂੰ ਚੜ੍ਹਦੀ ਕਲਾ ਦੇ ਰੂਪ ਦੇ ਵਿੱਚ ਵੇਖਣਾ ਚਾਹੁੰਦੇ ਨੇ ਉਹ ਇਸ ਅਪੀਲ ਨੂੰ ਆਪਣਾ ਫਰਜ਼ ਸਮਝ ਕੇ ਮੰਨਣਗੇ। ਅਤੇ ਤੁਸੀਂ ਰਾਬਤਾ ਕਰ ਸਕਦੇ ਹੋ ਟਾਈਗਰ ਜਥਾ UK ਦੇ ਨਾਲ ਜਾਂ ਸਿੰਘਨਾਥ ਰੇਡੀਓ ਦੀ ਵੈਬਸਾਈਟ 'ਤੇ ਵੀ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ ਅਤੇ ਤੁਸੀਂ ਸਿੱਧਾ ਫੋਨ ਵੀ ਕਰ ਸਕਦੇ ਹੋ ਵੀਰ ਅਮਨਦੀਪ ਸਿੰਘ ਨੂੰ। ਅਤੇ ਜੇ ਕਿਸੇ ਨੇ ਫੋਨ ਨੰਬਰ ਲੈਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਅਤੇ ਤੁਸੀਂ ਈਮੇਲ ਦੇ ਰਾਹੀਂ ਆਪਣੀ ਜਿਹੜੀ ਸਹਾਇਤਾ ਹੈ ਭੇਜ ਸਕਦੇ ਹੋ ਖਾਲਸਾਨੀ ਜੀ ਨੂੰ। ਨਾਲ ਆਪਣੇ ਨਾਲ ਇੱਕ ਕਾਲਰ ਜੁੜ ਗਏ ਨੇ, ਦੇਖਦੇ ਹਾਂ ਕੌਣ ਨੇ ਜੀ। ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਕੌਣ ਤੇ ਕਿੱਥੋਂ? ਬਹੁਤ ਧੰਨਵਾਦ ਸਰਦਾਰ ਭੁਪਿੰਦਰ ਸਿੰਘ ਜੀ। ਇਹ ਸਨ ਵੀਰ ਭੁਪਿੰਦਰ ਸਿੰਘ ਜੀ ਸਲੋਹ ਤੋਂ। ਗੁਰੂ ਬਖਸ਼ਿਸ਼ ਕਰੇ ਵੀ ਇਸੇ ਤਰ੍ਹਾਂ ਸਾਡੇ ਜਿਹੜੇ ਸਿੱਖੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਨੇ ਉਹ ਵੀਰ ਆਪਣਾ ਯੋਗਦਾਨ ਪਾ ਸਕਦੇ ਨੇ। ਅਤੇ
ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇ ਅਸੀਂ ਇਹਨਾਂ ਦਾ ਇੱਥੋਂ ਦਾ ਵੀ ਪ੍ਰੋਗਰਾਮ ਜਿਹੜਾ ਆ ਕੋਈ ਅਰੇਂਜ ਕਰਾਂਗੇ ਕਿ ਉਹ ਇੱਥੇ ਇੰਗਲੈਂਡ ਦੇ ਵਿੱਚ ਆ ਕੇ ਵੀ ਆਪਣੇ ਜਿਹੜੇ ਗੁਰਸਿੱਖ ਵੀਰ ਆ ਜਾਂ ਆਪਣੇ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਦੇ ਸਾਹਮਣੇ ਵੀ ਆਪਣੇ ਕਰਤੱਵ ਵਿਖਾਉਣਗੇ। ਅਤੇ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਮੈਸੇਜ ਦੇ ਰਾਹੀਂ ਵੀ ਸਾਨੂੰ ਸਹਿਯੋਗ ਦੀ ਛੋਟੀ ਦਿੱਤੀ ਆ। ਅਤੇ ਬਹੁਤ ਧੰਨਵਾਦ ਹਾਂ ਕਰਦੇ ਹਾਂ ਅਸੀਂ ਵੀਰ ਅਮਨਦੀਪ ਸਿੰਘ ਦਾ। ਗੁਰੂ ਕਿਰਪਾ ਕਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਇਹ ਸਿੱਖੀ ਸਰੂਪ ਦੇ ਵਿੱਚ ਕੌਮ ਦੀ ਜਿਹੜੀ ਆ ਸੇਵਾ ਕਰਦੇ ਰਹਿਣ। ਅਤੇ ਅਖੀਰ ਦੇ ਵਿੱਚ ਮੈਂ 2 ਮਿੰਟ ਵੀਰ ਅਮਨਦੀਪ ਸਿੰਘ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ 2 ਮਿੰਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਰੇਡੀਓ ਸਿੰਘਨਾਥ ਦੇ ਜ਼ਰੀਏ ਪੂਰੇ ਸੰਸਾਰ ਦੇ ਸਿੱਖਾਂ ਨੂੰ? ਜੀ, ਪਹਿਲਾਂ ਤਾਂ ਮੈਂ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਤਾਂ ਮੈਨੂੰ 10 ਸਾਲ ਹੋ ਗਏ ਸੰਗਤਾਂ ਨੇ ਪਿਆਰ ਵੀ ਬਹੁਤ ਦਿੱਤਾ ਤੇ ਅਸ਼ੀਸ਼ਾਂ ਬਹੁਤ ਦਿੱਤੀਆਂ। ਉਹਨਾਂ ਅਸ਼ੀਸ਼ਾਂ ਦੇ ਪਿਆਰ ਤੇ ਵਾਹਿਗੁਰੂ ਦੇ ਆਸ਼ੀਰਵਾਦ ਨਾਲ ਅੱਜ ਮੈਂ ਇੱਥੇ ਹਾਂ। ਤੇ ਮੈਂ ਉਹਨਾਂ ਦਾ ਵਾਅਦਾ ਕਰਦਾ ਕਿ ਆਪਣੇ ਵਰਗੇ ਉਹ ਇਸ ਤਰ੍ਹਾਂ ਹੀ ਮੈਨੂੰ ਪਿਆਰ ਦਿੰਦੇ ਰਹਿਣ, ਆਸ਼ੀਰਵਾਦ ਦੇਦੇ ਰਹਿਣ। ਆਪਣੇ ਵਰਗੇ ਮੈਂ ਲੱਖਾਂ ਯੋਧੇ ਤਿਆਰ ਕਰਕੇ ਦਿਖਾਵਾਂਗਾ ਇਸ ਧਰਤੀ ਤੇ, ਜੇ ਮੈਂ ਅੱਜ ਵਾਅਦਾ ਕਰਦਾ। ਤੇ ਕਦੀ ਵੀ ਬੋਲਾਂਗਾ ਨੀ ਸਿੱਖੀ ਤੋਂ, ਸਿੱਖੀ ਚ ਪੱਕਾ ਰਵਾਂਗਾ। ਤੇ ਅਗਲਾ ਮੇਰਾ ਮਕਸਦ 5 ਮੇਰੇ ਕੋਲ ਵਰਲਡ ਰਿਕਾਰਡ ਹੈ, ਜੋ ਮੈਂ ਚੱਲਦੀ ਸੰਗਤਾਂ ਦੀ ਹੈਲਪ ਨਾਲ, ਤੁਹਾਡੀ ਹੈਲਪ ਨਾਲ ਮੈਂ ਪੂਰੀ ਦੁਨੀਆ ਦੇ ਵਿੱਚ ਇੱਕ ਸਿੱਖ ਦੇ 5 ਵਰਲਡ ਰਿਕਾਰਡ ਦੇਣਾ ਚਾਹੁੰਦਾ। ਇੱਕ ਮੈਂ ਆਪਣੇ ਉੱਤੋਂ ਟਰੱਕ ਕੱਢ ਰਿਹਾ ਜੀ ਚੈਸਟ ਦਿਲ ਤੋਂ, ਜੋ ਹਾਲ ਤੱਕ ਕਿਸੇ ਨੇ ਸੋਚਿਆ ਨਹੀਂ ਹੈ। ਇੱਕ ਮੈਂ ਆਪਣੇ ਉੱਤੇ ਕਿੱਲਾਂ ਦੇ ਫੱਟੇ ਤੇ ਲੇਟਦਾ, ਮੇਰੇ ਉੱਤੇ 7 ਕੁਇੰਟਲ ਵਜਨ ਰੱਖਿਆ ਜਾਂਦਾ, 700 ਕਿਲੋ। ਉਹ ਵੀ ਕੋਈ ਕਿਸੇ ਨੇ ਹਾਲੇ ਸੋਚਿਆ ਨਹੀਂ, ਕੋਈ ਰਿਕਾਰਡ ਨਹੀਂ ਹੈ। 110 ਨਾਰੀਅਲ ਮੈਂ ਆਪਣੇ ਕੂਲਰ ਤੇ 1 ਮਿੰਟ ਚ ਤੋੜਵਾ ਸਕਦਾ ਆਪਣੇ ਕੂਲਰ ਤੇ। ਉਹ ਕੂਲਰ ਤੇ ਜਿਹੜੀ ਜਗ੍ਹਾ ਤੇ ਬਿੰਡਾ ਵੱਜਦਾ, ਬੇਸਮੈਂਟ ਵੱਜਦਾ, ਉੱਥੇ ਬੰਦੇ ਦੀ ਮੌਤ ਵੀ ਹੋ ਸਕਦੀ ਹੈ। ਉੱਥੇ ਮੈਂ 110 ਬਿੰਡੇ ਮਰਵਾ ਕੇ ਨਾਰੀਅਲ ਤੋੜਵਾ ਸਕਦਾ 1 ਮਿੰਟ ਜੀ। ਤੇ ਪਲੱਸ 20 ਫੁੱਟ ਉੱਪਰੋਂ ਇੱਕ 70 ਕਿਲੋ ਦਾ ਬੰਦਾ 20 ਫੁੱਟ ਤੋਂ ਮੇਰੇ ਸਟੇਜ ਤੇ ਜੰਪ ਮਾਰੇਗਾ, ਨੀਚੇ ਮੇਰੇ ਕਿੱਦਾਂ ਦਾ ਫੱਟਾ ਹੋਏਗਾ। ਇਹ ਵਰਲਡ ਰਿਕਾਰਡ ਇੱਕ ਚਾਈਨੀਜ਼ ਬੰਦੇ ਦਾ ਸੀ 5 ਫੁੱਟ ਤੋਂ ਫਸਟ, ਤੇ ਮੈਂ 20 ਫੁੱਟ ਕਰਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਮੈਂ ਚਾਹੁੰਦਾ ਕਿ ਸੰਗਤਾਂ ਵੱਲੋਂ ਮੈਨੂੰ ਪਿਆਰ ਮਿਲੇ ਤੇ ਮੈਂ ਇਹ ਸਾਰੇ ਵਰਲਡ ਰਿਕਾਰਡ ਗਿਨੀਜ਼ ਬੁੱਕ ਵਿੱਚ ਇੱਕ ਸਿੱਖ ਦੇ ਨਾਂ ਤੇ ਦਰਜ ਕਰਾਵਾਂ, ਤਾਂ ਕਿ ਸਾਰੇ ਸਿੱਖਾਂ ਦੇ ਵਰਲਡ ਰਿਕਾਰਡ ਬਣਨ। ਤੇ ਇਹ ਮੇਰੀ ਸੋਚ ਹੈ ਤੇ ਮੈਂ ਚਾਹੁੰਦਾ ਕਿ ਪੂਰੇ ਇੰਡੀਆ ਦੇ ਵਿੱਚ ਇੱਕ ਖਾਲਸਾ ਜਿੰਮਾ ਬਣਨ, ਹਰ ਸ਼ਹਿਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇੱਕ ਸਿੰਘ ਤਿਆਰ ਹੋਣ, ਉਸ ਜਿੰਮ ਦੇ ਵਿੱਚ ਸ਼ਬਦ ਚੱਲਣ, ਉੱਥੇ ਸਿੰਘਾਂ ਦੇ ਪੋਸਟਰ ਲੱਗੇ ਹੋਣ, ਬੰਦੇ ਮੁੰਡੇ ਨੌਜਵਾਨ ਐਕਸਰਸਾਈਜ਼ ਕਰਨ ਤੇ ਉਹ ਦੇਖਣ ਵੀ ਇਤਿਹਾਸ ਵੀ ਦੇਖਣ। ਤੇ ਉਸ ਸਿੱਖੀ ਸਰੂਪ ਦੇ ਵਿੱਚ ਅਸੀਂ ਅੰਮ੍ਰਿਤਧਾਰੀ ਸਿੰਘਾਂ ਦਾ ਕੰਪੀਟੀਸ਼ਨ ਕਰਾਈਏ ਪੂਰੇ ਵਰਲਡ ਦਾ, ਬਿਲਕੁਲ ਅੰਮ੍ਰਿਤਧਾਰੀ ਬੰਦਿਆਂ ਦਾ। ਤੇ ਉਹਦੇ ਵਿੱਚੋਂ ਜਿਹੜਾ ਅੰਮ੍ਰਿਤਧਾਰੀ ਫਸਟ ਆਵੇ ਪੂਰੇ, ਉਹਨੂੰ ਪੂਰਾ ਹਾਈਲਾਈਟ ਕਰੀਏ ਆਪਣੇ ਤਰਫੋਂ ਮੀਡੀਆ ਵੱਲੋਂ। ਤੇ ਅੱਜ ਕੱਲ ਮੀਡੀਆ ਦੀ ਲੋੜ ਹੈ, ਮੀਡੀਆ 'ਚ ਸਾਡੇ ਸਿੰਘ ਆਣਗੇ ਤੇ ਸਿੱਖੀ ਦਾ ਪ੍ਰਚਾਰ ਬਹੁਤ ਵਧੀਆ। ਬਹੁਤ ਧੰਨਵਾਦ ਵੀਰ ਅਮਨਦੀਪ ਸਿੰਘ ਜੀ, ਜਿਹੜੀਆਂ ਤੁਹਾਡੀਆਂ ਮਨੋਕਾਮਨਾ ਨੇ। ਗੁਰੂ ਅਕਾਲ ਪੁਰਖ ਬਖਸ਼ਿਸ਼ ਕਰੇ ਕਿ ਉਹ ਖਾਲਸਾ ਜਿੰਮਾ ਸਥਾਪਿਤ ਹੋਣ, ਜਿਹਦੇ ਵਿੱਚੋਂ ਜਪਜੀ ਦੀਆਂ ਧੁਨਾਂ ਜਿਹੜੀਆਂ ਆ ਉਹਨਾਂ ਵੀਰਾਂ ਦੇ ਕੰਨੀ ਪਹਿਣ, ਅਤੇ ਉਹਨਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹਾਂ ਜਿਹੜੀਆਂ ਆ ਉਹ ਫਿਰ ਬੋਰਨ, ਅਤੇ ਉਹ ਭਾਈ ਤਾਰੂ ਸਿੰਘ ਵਰਗਾ ਸਿਦਕ ਜਿਹੜਾ ਆ ਸਾਡੇ ਕੌਮੀ ਜਰਨੈਲਾਂ ਦੇ ਵਿੱਚ ਜਾਂ ਕੌਮ ਦੇ ਨੌਜਵਾਨਾਂ ਦੇ ਵਿੱਚ ਦੁਬਾਰਾ ਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਤੁਸੀਂ ਇੰਨਾ ਕੀਮਤੀ ਸਮਾਂ ਆਪਣਾ ਜਿਹੜਾ ਰੇਡੀਓ ਸਿੰਘ ਨਾਲ ਨੂੰ ਦਿੱਤਾ।